PC24RE ਟੀਵੀ ਦੇ ਅੱਜ ਦੇ ਐਪੀਸੋਡ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ। ਸਾਡੇ ਨਾਲ ਹਰ ਮੰਡੇ ਨੂੰ ਜੁੜਦੇ ਨੇ ਅਕਬਰ ਵਾਰਿਸ ਸਾਹਿਬ, ਤੇ ਪਤਾ ਲੱਗਾ ਕਿ ਅਕਬਰ ਵਾਰਿਸ ਸਾਹਿਬ ਜਿਹੜੇ ਆ ਫਲੂ ਨਾਲ ਡਾਊਨ ਚੱਲ ਰਹੇ ਆ, ਸੋ ਅੱਜ ਸਾਡੇ ਨਾਲ ਉਹ ਨਹੀਂ ਜੁੜ ਸਕਣਗੇ। ਪਰ ਉਹਨਾਂ ਦਾ ਇੱਕ ਸੁਨੇਹਾ ਜਿਹੜਾ ਅਸੀਂ ਹਮੇਸ਼ਾ ਹੀ ਬ੍ਰੌਡਕਾਸਟ ਕਰਦੇ ਹਾਂ ਉਹ ਇਹ ਹੈ ਕਿ ਭਾਈ ਰੋਡ 'ਤੇ ਆਪਣੀ ਗੱਡੀ ਨੂੰ ਲੈ ਕੇ ਜਾਣ ਤੋਂ ਪਹਿਲਾਂ ਇਹ ਜ਼ਰੂਰ ਯਕੀਨੀ ਬਣਾ ਲਿਓ ਕਿ ਤੁਹਾਡੀ ਜਿਹੜੀ ਗੱਡੀ ਹੈਗੀ ਆ ਉਹ ਰੋਡ ਵਰਤੀ ਹੈਗੀ, ਤਾਂ ਕਿ ਤੁਸੀਂ ਵੀ ਸੁਖੀ ਸਾਂਦੀ ਘਰ ਪਹੁੰਚੋ ਅਤੇ ਦੂਸਰੇ ਜਿਹੜੇ ਸਹਿ ਉਪਭੋਗਤਾ ਰੋਡ ਦੇ ਹੈਗੇ ਆ ਉਹ ਵੀ ਸਮੇਂ ਸਿਰ ਆਪਣੇ ਘਰ ਹੱਸੀ ਖੁਸ਼ੀ ਨਾਲ ਪਹੁੰਚ। ਬੜੇ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਬੜਾ ਤੇਜ਼ ਮੀਂਹ ਪੈ ਰਿਹਾ, ਜਿਹਦੇ ਕਰਕੇ ਉੱਥੇ ਬਹੁਤ ਹੀ ਗੰਭੀਰ ਹੜ੍ਹ ਆ ਗਏ ਆ। ਉਹਨਾਂ ਹੜ੍ਹਾਂ ਨੇ ਕਿੰਨੇ ਮਕਾਨ, ਕਿੰਨੇ ਟੱਬਰ ਉਜਾੜ ਕੇ ਰੱਖ ਦਿੱਤੇ। ਪੁਲਾਂ ਦੇ ਪੁਲ ਢਹਿ ਗਏ, ਜਿਹੜੇ ਪੁਲ ਸਦੀਆਂ ਪੁਰਾਣੇ ਬੜੇ ਮਜ਼ਬੂਤੀ ਨਾਲ ਖੜੇ ਸੀ ਉਹ ਵੀ ਉਖਾੜ ਕੇ ਰੱਖ ਦਿੱਤੇ। ਗੁਰਦੁਆਰਾ ਮਨੀਕਰਨ ਸਾਹਿਬ ਦਾ ਬ੍ਰਿਜ ਟੁੱਟ ਗਿਆ, ਹੋਰ ਕਈ ਜਗ੍ਹਾ ਦੇ ਉੱਤੇ ਪਾਣੀ ਇੰਨਾ ਜ਼ਿਆਦਾ ਹੋ ਗਿਆ। ਈਵਨ ਗੋਲਡਨ ਟੈਂਪਲ ਅੰਮ੍ਰਿਤਸਰ ਦੇ ਵਿੱਚ ਵੀ ਪਾਣੀ ਜਿਹੜਾ ਦਰਬਾਰ ਸਾਹਿਬ ਤੱਕ ਚਲਾ ਗਿਆ। ਤੋ ਇਹ ਬੜੀ ਦੁੱਖ ਦੀ ਘੜੀ ਹੈ। ਜੇ ਤੁਸੀਂ ਉਹਨਾਂ ਲੋਕਾਂ ਦੀ ਸਪੋਰਟ ਕਰਨੀ ਚਾਹੋ ਤਾਂ ਤੁਹਾਨੂੰ ਕੋਈ ਨਾ ਕੋਈ ਜ਼ਰੀਆ ਔਨਲਾਈਨ ਜ਼ਰੂਰ ਮਿਲ ਜੂਗਾ, ਜਿੱਥੇ ਕਿ ਤੁਸੀਂ ਆਪਣੀ ਤਿਲ ਫੁੱਲ ਭੇਟਾ ਕਰ ਸਕਦੇ ਹੋ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਸਾਰੀਆਂ ਜਿੰਦਾਂ ਜਿਹੜੀਆਂ ਉਹ ਸੁਰੱਖਿਅਤ ਰਹਿਣ ਅਤੇ ਪਰਮਾਤਮਾ ਦੀ ਇਸ ਕਰੋਪੀ ਤੋਂ ਜਿਹੜੀ ਕਿ ਚੱਲ ਰਹੀ ਹੈ ਅੱਜ ਕੱਲ੍ਹ, ਉਸ ਤੋਂ ਲੋਕਾਂ ਦਾ ਬਚਾਅ ਹੋ ਜਾਏ। ਕੁਦਰਤ ਜਿਹੜੀ ਹੈ ਬੜੀ ਪਾਵਰਫੁੱਲ ਆ, ਇਹਨੂੰ ਰੋਕਣਾ, ਇਹਨੂੰ ਸਮਝਣਾ ਇੰਨਾ ਸੌਖਾ ਨਹੀਂ ਜਿੰਨਾ ਅਸੀਂ ਕੰਪਿਊਟਰਾਂ 'ਤੇ ਬਹਿ ਕੇ ਸੋਚਦੇ ਕਿ ਭਾਈ ਅਸੀਂ ਦੁਨੀਆ 'ਤੇ ਜਿੱਤ ਫਤਿਹ ਕਰ ਲਈ। ਕੁਦਰਤ ਵਿੱਚ ਆ ਕੇ ਜ਼ਰੂਰ ਦੱਸਦੀ ਹੈ ਕਿ ਮੇਰੇ ਤੋਂ ਉੱਪਰ ਤੁਸੀਂ ਕੋਈ ਨਹੀਂ ਹੋ ਸਕਦਾ। ਸੋ ਇਸ ਕਰਕੇ ਰੱਬ ਤੋਂ ਡਰ ਕੇ ਰਹਿਣ 'ਚ ਹੀ ਅਕਲਮੰਦੀ ਹੈ। ਉਹ ਕਿਹੜੀ ਸ਼ਕਤੀ ਹੈ ਉਹ ਸਾਨੂੰ ਨਹੀਂ ਪਤਾ, ਪਰ ਹੈਗੀ ਜ਼ਰੂਰ ਕਿਤੇ ਨਾ ਕਿਤੇ। ਸੋ ਇਸ ਕਰਕੇ ਅਸੀਂ ਇਹੀ ਚਾਹਾਂਗੇ ਕਿ ਤੁਸੀਂ ਆਪਣੇ ਘਰਾਂ 'ਚ ਬੈਠ ਕੇ ਉਹਨਾਂ ਪਰਿਵਾਰਾਂ ਦੀ ਜੋ ਮਦਦ ਕਰ ਸਕਦੇ ਹੋ, ਪ੍ਰਾਰਥਨਾ ਦੇ ਰੂਪ ਦੇ ਵਿੱਚ, ਪੈਸੇ ਦੇ ਰੂਪ ਦੇ ਵਿੱਚ, ਠੀਕ ਹੈ ਜੀ, ਉਹਨਾਂ ਨੂੰ ਹੌਸਲਾ ਦੇਣ ਲਈ ਜੋ ਤੁਸੀਂ ਕਰ ਸਕਦੇ ਹੋ ਉਹ ਜ਼ਰੂਰ ਕਰੋ। ਕਿਰਪਾ ਕਰਕੇ ਇਹੋ ਜਿਹੀਆਂ ਪੋਸਟਾਂ ਨਾ ਪਾਓ ਕਿ ਜਿਹਦੇ ਨਾਲ ਉਹਨਾਂ ਦੀ ਸਥਿਤੀ ਦਾ ਮਜ਼ਾਕ ਉਡਾਇਆ ਜਾ ਸਕੇ। ਤੇ ਸਰਕਾਰਾਂ ਦੇ ਹੱਥ ਵੱਸ ਨਹੀਂ ਗਾ ਕਿ ਇੱਕਦਮ ਇੰਨੇ ਵੱਡੇ ਸੰਕਟ ਤੋਂ ਦੇਸ਼ ਨੂੰ ਜਾਂ ਪ੍ਰੋਵਿੰਸ ਨੂੰ ਬਚਾ ਸਕਣ। ਸੋ ਅਸੀਂ ਦੇਖਦੇ ਹਾਂ ਕਿ ਹਰ ਬੰਦਾ ਇਹ ਕਹਿ ਰਿਹਾ ਜੀ ਮੇਰੇ ਘਰ ਪ੍ਰਸ਼ਾਸਨ ਨਹੀਂ ਹੈ। ਪ੍ਰਸ਼ਾਸਨ ਕਿੱਥੇ, ਹਰ ਕਿਸੇ ਦੇ ਘਰ ਜਾਂਦਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਮਨ ਦੀ ਸ਼ਾਂਤੀ ਮਿਲੇ ਅਤੇ ਉਹ ਸਾਰੇ ਜਾਣੇ ਸੁਰੱਖਿਅਤ ਰਹਿਣ ਆਪੋ ਆਪਣੀ ਜਗ੍ਹਾ ਦੇ ਉੱਤੇ। ਅਸੀਂ ਗੱਲ ਕਰਨੀ ਚਾਹਾਂਗੇ ਕਿ ਕੀ ਮਕਾਨ ਖਰੀਦਣਾ ਪਹਿਲਾਂ ਸਹੀ ਹੈ ਕਿ ਮਕਾਨ ਬਾਏ ਕਰਨਾ ਪਹਿਲਾਂ ਸਹੀ ਹੈ। ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਅਤੇ ਨਾਲ ਅਸੀਂ ਤੁਹਾਡੇ ਨਾਲ ਕੁਝ ਅੰਕੜੇ ਜਿਹੜੇ ਹੈਗੇ ਆ ਉਹ ਸਾਂਝੇ ਕਰਨੇ ਚਾਹਾਂਗੇ। ਥੋੜ੍ਹੀ ਜਿਹੀ ਅਸੀਂ ਤੁਹਾਡੇ ਨਾਲ ਕੈਨੇਡੀਅਨ ਮੌਰਗੇਜ ਟ੍ਰੈਂਡ ਦੀ ਰਿਪੋਰਟ ਸਾਂਝੀ ਕਰਾਂਗੇ, ਜਿਹਦੇ 'ਚ ਕਿ ਉਹਨਾਂ ਨੇ ਇਹ ਗੱਲ ਕੀਤੀ ਹੈ ਜਿਹੜਾ ਬੈਂਚਮਾਰਕ ਹੈਗਾ ਹੁਣ 22 ਸਾਲਾਂ 'ਚ ਪਹਿਲੀ ਵਾਰੀ 5% 'ਤੇ ਜਾਣ ਵਾਲਾ। ਅੱਜ ਤਰੀਕ ਹੈਗੀ ਜੀ 10, 2 ਦਿਨ ਹੋਰ ਰਹਿ ਗਏ ਆ। 12 ਤਰੀਕ ਨੂੰ ਇਹ ਜਿਹੜੇ ਕੀਮਤਾਂ ਨੇ ਇਹ ਉੱਪਰ ਹੋ ਜਾਣੀ, ਰੇਟ ਉੱਪਰ ਹੋ ਜਾਣੇ। ਉਹਦੇ ਨਾਲ ਕੀ ਅਸਰ ਪਏਗਾ ਮਾਰਕੀਟ ਦਾ ਉਹ ਹੌਲੀ ਹੌਲੀ ਪਤਾ ਲੱਗੇਗਾ। ਪ੍ਰੋਗਰਾਮ ਅੱਗੇ ਵਧਾਉਣ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਆਪਣੇ ਦਿਲੋਂ। ਅਤੇ ਨਾਲ ਜਿਨ੍ਹਾਂ ਦੇ ਅੱਜ ਜਨਮ ਦਿਨ ਨੇ, ਜਿਨ੍ਹਾਂ ਦੀ ਅੱਜ ਸਾਲਗਿਰਾ, ਜਿਨ੍ਹਾਂ ਦੇ ਘਰ ਨਵਜਨਮੇ ਬੱਚੇ ਅੱਜ ਆਏ ਨੇ, ਜਿਨ੍ਹਾਂ ਨੇ ਆਪਣੇ ਘਰਾਂ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਵਿਪਤਾ ਆਉਣ 'ਤੇ ਉਹਨਾਂ ਦੇ ਪਰਿਵਾਰ ਨੂੰ ਵਿੱਤੀ ਸਹਾਇਤਾ ਮਿਲ ਸਕੇ, ਉਹ ਵਾਂਝੇ ਨਾ ਰਹਿ ਜਾਣ ਵਿੱਤੀ ਸਹਾਇਤਾ ਤੋਂ, ਕਿ ਪਰਿਵਾਰ ਅਸੀਂ ਰੁਲਦੇ ਦੇਖੇ ਆ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਹੋਵੇ। ਇਹੀ ਸੋਚ ਸਮਝ ਜਿਹੜੀ ਹੈ ਤੁਸੀਂ ਆਪਣੇ ਚੌਗਿਰਦੇ ਵਿੱਚ ਵੀ ਜ਼ਰੂਰ ਫੈਲਾਓ। ਅਕਬਰ ਵਾਰਿਸ ਸਾਹਿਬ ਦਾ ਮੈਸੇਜ ਅਸੀਂ ਸਭ ਤੋਂ ਪਹਿਲਾਂ
ਤੁਹਾਡੇ ਅੱਗੇ ਸ਼ੇਅਰ ਕੀਤਾ। ਵਾਰਿਸ ਸਾਹਿਬ ਦਾ ਗਲਾ ਬੜਾ ਖਰਾਬ ਆ, ਉਹ ਬੋਲ ਨਹੀਂ ਸਕਦੇ। ਜਿਵੇਂ ਮੇਰੇ ਨਾਲ ਪਿੱਛੇ ਜੇ ਕੁਝ ਦਿਨ ਪਹਿਲਾਂ ਹੋਇਆ ਸੀ, ਡਿੱਟੋ ਉਹਨਾਂ ਦੀ ਸੇਮ ਪ੍ਰੋਬਲਮ ਹੈ, ਉਹਨਾਂ ਦੀ ਕੋਈ ਆਵਾਜ਼ ਨਹੀਂ ਹੈਗੀ ਇਸ ਵਕਤ। ਸੋ ਇਹ ਇੱਕ ਫਲੂ ਚੱਲ ਰਿਹਾ, ਤੁਸੀਂ ਆਪਣਾ ਥੋੜ੍ਹਾ ਸਿਹਤ ਦਾ ਧਿਆਨ ਰੱਖਣਾ। ਤਾਂ ਤੁਸੀਂ ਕੀ ਸੋਚਦੇ ਹੋ ਕਿ ਮਕਾਨ ਪਹਿਲਾਂ ਖਰੀਦਣਾ ਅਕਲਮੰਦੀ ਹੈ ਕਿ ਪਹਿਲਾਂ ਵੇਚਣਾ ਅਕਲਮੰਦੀ ਹੈ? ਕਿਉਂਕਿ ਇਹਦੇ 'ਚ ਜੇ ਅਸੀਂ ਗੱਲ ਕਰੀਏ ਕਿ ਇਹਦੇ 'ਚ ਠੀਕ ਕੀ ਹੈ ਤੇ ਗਲਤ ਕੀ ਹੈ, ਉਹ ਕੋਈ ਸਵਾਲ ਨਹੀਂ ਹੈਗਾ। ਜਿਹੜਾ ਵੀ ਫੈਸਲਾ ਤੁਸੀਂ ਲਓਗੇ ਉਹ ਤੁਹਾਡੇ ਸਰਕਮਸਟਾਂਸ ਦੇ ਹਿਸਾਬ ਨਾਲ ਸਹੀ ਹੋਏਗਾ। ਮੈਂ ਅੱਜ ਕੱਲ੍ਹ ਜਦੋਂ ਲੋਕਾਂ ਨਾਲ ਗੱਲ ਕਰਦਾ, ਮੈਨੂੰ ਇਹ ਸਮਝ ਆਉਂਦਾ ਕਿ ਉਹ ਕਹਿੰਦੇ ਆ ਕਿ ਯਾਰ ਜੇ ਵੇਚ ਦਿੱਤਾ ਤੇ ਅੱਗੇ ਨਾ ਮਿਲਿਆ ਤਾਂ ਸਾਡਾ ਕੀ ਹਾਲ ਹੋਊਗਾ। ਉਹ ਇਹ ਇੱਕ ਬੜਾ ਵਾਜਿਬ ਉਹਨਾਂ ਦਾ ਕੰਸਰਨ ਆ। ਪਰ ਦੂਸਰੇ ਪਾਸੇ ਇਹ ਵੀ ਹੈ ਕਿ ਜੇ ਖਰੀਦ ਲਿਆ ਤੇ ਨਾ ਵਿਕਿਆ ਫਿਰ ਕੀ ਹਾਲ ਹੋਊਗਾ। ਫਿਰ ਤੁਸੀਂ ਉਸ ਵਕਤ ਦੋ ਪ੍ਰਾਪਰਟੀਆਂ ਦੇ ਮਾਲਕ ਹੋਵੋਗੇ ਤੇ ਦੋਨਾਂ ਦੀ ਮੌਰਗੇਜ ਤੁਹਾਨੂੰ ਪੱਲਿਓਂ ਪੇ ਕਰਨੀ ਪੈਣੀ ਆ। ਉਸ ਸੂਰਤ ਹਾਲ ਦੇ ਵਿੱਚ ਤੁਸੀਂ ਕੀ ਕਰੋਗੇ? ਇਹਦਾ ਕੋਈ ਜੇ ਸੌਖਾ ਜਵਾਬ ਹੁੰਦਾ ਤਾਂ ਸ਼ਾਇਦ ਅਸੀਂ ਦੇ ਦਿੰਦੇ, ਪਰ ਮੇਰੇ ਹਿਸਾਬ ਨਾਲ ਜਿਹੜੀ ਮੇਰੀ ਸੋਚ ਆ ਉਹ ਇਹ ਕਹਿੰਦੀ ਆ ਕਿ ਭਾਈ ਦੋ ਮਕਾਨ ਰੱਖਣ ਨਾਲੋਂ ਚੰਗਾ ਤਾਂ ਇਹੀ ਹੈ ਕਿ ਇੱਕੋ ਮਕਾਨ ਆਪਣੇ ਹੱਥ ਰੱਖਿਆ ਜਾਏ, ਘੱਟੋ ਘੱਟ ਉਹਦੀ ਪੇਮੈਂਟ ਅਸੀਂ ਕਰ ਸਕੀਏ। ਇਹਦਾ ਮਤਲਬ ਇਹ ਹੋ ਗਿਆ ਕਿ ਤੁਹਾਨੂੰ ਜਿੰਨਾ ਕੁ ਸੰਭਵ ਹੋ ਸਕੇ ਆਪਣੇ ਮਕਾਨ ਨੂੰ ਵੇਚਣਾ ਚਾਹੀਦਾ। ਕਿਉਂ? ਉਸ ਤੋਂ ਨਾਲ ਸਾਨੂੰ ਇਹ ਸਮਝ ਆਊਗਾ ਕਿ ਸਾਡੀ ਜੇਬ ਦੇ ਵਿੱਚ ਟੋਟਲ ਐਕੁਇਟੀ ਕਿੰਨੀ ਹੈ, ਸਾਨੂੰ ਮੌਰਗੇਜ ਕਿੰਨੀ ਚਾਹੀਦੀ ਹੈ। ਯੂ ਵਿਲ ਹੈਵ ਵੈਰੀ ਰੀਅਲਿਸਟਿਕ ਕੈਲਕੂਲੇਸ਼ਨਸ। ਭਾਈ ਮੈਨੂੰ ਇੰਨੇ ਪੈਸੇ ਮੇਰੇ ਹੱਥ 'ਚ ਆਉਣੇ ਆ। ਅਦਰਵਾਈਜ਼ ਅਸੀਂ ਮੋਰ ਔਰ ਲੈਸ ਤਾਂ ਗੱਲ ਕਰ ਹੀ ਸਕਦੇ ਹਾਂ ਕਿ ਅਪਰੋਕਸੀਮੇਟਲੀ ਤੁਹਾਡੀ ਜੇਬ 'ਚ ਕਿੰਨੇ ਪੈਸੇ ਆਉਣਗੇ, ਉਹਦਾ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ। ਪਰ ਉਹ ਅੰਦਾਜ਼ਾ ਕਿੰਨਾ ਕੁ ਸਹੀ ਹੈ ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਅਸੀਂ ਅੱਜ ਮਾफ़ੀ ਚਾਹੁੰਦੇ ਹਾਂ ਕਿ ਸਾਡੀ ਬਰੋਡਕਾਸਟ ਕਿਸੇ ਵਜ੍ਹਾ ਕਰਕੇ ਫੇਸਬੁੱਕ ਦੇ ਉੱਤੇ ਬਰੋਡਕਾਸਟ ਨਹੀਂ ਹੋ ਰਹੀ। ਕੋਈ ਫੇਸਬੁੱਕ ਦਾ ਜਿਹੜਾ ਕਨੈਕਸ਼ਨ ਟੁੱਟਿਆ, ਉਹਦੇ ਕਰਕੇ ਕੋਈ ਦਿੱਕਤ ਸਾਨੂੰ ਆ ਰਹੀ ਹੈ। ਅਤੇ ਅਸੀਂ ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਨਾਲ ਗੱਲ ਕਰਦੇ ਕਰਦੇ ਕਿ ਇਹਨੂੰ ਅਸੀਂ ਕਿਸ ਤਰੀਕੇ ਰਿਸਟੋਰ ਕਰ ਲਈਏ। ਅਤੇ ਜੇ ਹੋ ਗਿਆ ਤਾਂ ਅਸੀਂ ਤੁਹਾਡੇ ਨਾਲ ਉਹ ਬਰੋਡਕਾਸਟ ਜ਼ਰੂਰ ਫੇਸਬੁੱਕ ਦੇ ਉੱਤੇ ਵੀ ਸਾਂਝੀ ਕਰਾਂਗੇ। ਸੋ ਗੱਲ ਮੁੜ ਕੇ ਉੱਥੇ ਆ ਜਾਂਦੀ ਹੈ ਕਿ ਜੇ ਖਰੀਦ ਲਿਆ ਤਾਂ ਫਿਰ ਕੀ ਕਰਾਂ? ਬੜਾ ਵੱਡਾ ਇਹ ਸਵਾਲ ਹੈ ਜੀ। ਇੰਨਾ ਕੁ ਵੱਡਾ ਸਵਾਲ ਹੈ ਕਿ ਇਹਦਾ ਜਵਾਬ ਸ਼ਾਇਦ ਹੀ ਸੌਖਾ ਕਿਸੇ ਦੇ ਕੋਲ ਹੋ। ਤੁਸੀਂ ਕੀ ਸੋਚਦੇ ਹੋ? ਸਾਨੂੰ ਤੁਹਾਡੀ ਆਵਾਜ਼ ਸੁਣਨ ਨੂੰ ਸਾਡਾ ਬੜਾ ਦਿਲ ਕਰਦਾ ਕਿ ਤੁਹਾਡੇ ਮਾਈਂਡ ਦੇ ਵਿੱਚ ਕੀ ਹੈਗਾ ਕਿ ਤੁਸੀਂ ਕਿੱਦਾਂ ਇਹਨੂੰ ਹੈਂਡਲ ਕਰ ਸਕਦੇ ਹੋ। ਹੁਣ ਪਿੱਛੇ ਜੇ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਇੱਕ ਪਰਿਵਾਰ ਨੇ ਇਹ ਡਿਸਾਈਡ ਕੀਤਾ ਕਿ ਵੀ ਉਹ ਮਕਾਨ ਪਹਿਲਾਂ ਖਰੀਦਣਗੇ। ਤਾਂ ਮਕਾਨ ਲਿਆ ਜੀ ਖਰੀਦ। ਆਪਣਾ ਮਕਾਨ ਉਸ ਦਿਨ ਤੋਂ ਮਾਰਕੀਟ ਦੇ ਵਿੱਚ ਲੈ ਕੇ ਆਉਂਦਾ ਜਦੋਂ ਉਹਨਾਂ ਦੀ ਕਲੋਜ਼ਿੰਗ ਸਿਰੇ ਲੱਗ ਉਹਨਾਂ ਦਾ ਆਫਰ ਫਰਮ ਹੋ ਗਿਆ। ਹੁਣ ਕਿਉਂਕਿ ਇਹ ਨਹੀਂ ਸੀ ਪਤਾ ਕਿ ਕਿੰਨੀ ਦੂਰ ਜਾ ਕੇ ਪਹਿਲੇ ਮਕਾਨ ਦੀ ਕਲੋਜ਼ਿੰਗ ਲੈਣੀ ਹੈ। ਜਿਹੜਾ ਨਵਾਂ ਮਕਾਨ ਜਿਹੜਾ ਉਹਨਾਂ ਨੇ ਖਰੀਦਿਆ ਉਹਦੀ ਕਲੋਜ਼ਿੰਗ ਉਹਨਾਂ ਨੇ 3 ਮਹੀਨੇ ਦੀ ਲੈ ਲਈ। ਅਤੇ ਹੁਣ ਜਿਹੜਾ ਆਪਣਾ ਮਕਾਨ ਉਹਨੇ ਲਗਾਇਆ ਆਫਰ ਫਰਮ ਕਰਨ ਤੋਂ ਬਾਅਦ ਕੁਝ ਦਿਨ ਤੇ ਨਿਕਲ ਗਏ। ਹੁਣ ਕੀ ਹੋਇਆ, ਉਹ ਜਦੋਂ ਮਕਾਨ ਲਗਾਇਆ ਤੇ ਮਾਰਕੀਟ ਸਡਨਲੀ ਟਵਿਸਟ ਹੋਣੀ ਸ਼ੁਰੂ ਹੋ ਗਈ। 2022 ਦੀ ਗੱਲ ਆ। ਜਦੋਂ ਮਾਰਕੀਟ ਟਵਿਸਟ ਹੋਣੀ ਸ਼ੁਰੂ ਹੋਈ ਤਾਂ ਹੁਣ ਪ੍ਰੋਬਲਮ ਇਹ ਆ ਗਈ ਕਿ ਭਾਈ ਹੁਣ ਜਿੰਨੇ ਪੈਸੇ ਸੋਚੇ ਸੀਗੇ ਉਹਨੇ ਤਾਂ ਲੱਭ ਨਹੀਂ ਰਹੇ। ਇੱਕ ਬੜਾ ਵੱਡਾ ਕੁਐਸਚਨ ਖੜਾ ਹੋ ਗਿਆ ਕਿ ਜਿੰਨੇ ਪੈਸੇ ਅਸੀਂ ਸੋਚੇ ਸੀਗੇ ਉਹਨੇ ਲੱਭ ਨਹੀਂ ਰਹੇ ਤੇ ਹੁਣ ਇਹਨੂੰ ਕਿੱਦਾਂ ਅਸੀਂ ਵੇਚੀਏ। ਮੈਂ ਦੱਸਣਾ ਚਾਹੂੰਗਾ ਕਿ ਸਾਡਾ ਇਸ ਵਕਤ ਫੇਸਬੁੱਕ ਤੇ PC24RETV 'ਚ ਬਰੋਡਕਾਸਟ ਸ਼ੁਰੂ ਹੋ ਗਿਆ ਜੀ। ਕੋਈ ਕਮੀ ਸੀਗੀ, ਟੈਕਨੀਕਲ ਗਲਿਚ ਸੀਗਾ, ਅਸੀਂ ਉਹਨੂੰ ਫਿਕਸ ਕਰ ਲਿਆ। ਸੋ ਹੁਣ ਮੁੱਦਾ ਇਹ ਆ ਗਿਆ ਕਿ ਜਿਹੜਾ ਉਹਨਾਂ ਨਵਾਂ ਆਪਣਾ ਮਕਾਨ ਸੇਲ 'ਤੇ ਲਾਇਆ ਤੇ ਮਕਾਨ ਸਟਕ ਹੋ ਗਿਆ।
ਉਧਰੋਂ ਕਲੋਜ਼ਿੰਗ ਸਰਾਣੇ ਆਈ ਜਾਂਦੀ ਹੈ, ਇੱਧਰੋਂ ਮਕਾਨ ਦੇ ਉੱਤੇ ਕੋਈ ਆਫਰ ਨਹੀਂ ਆ ਰਿਹਾ, ਲੋਕਾਂ ਦਾ ਜਿਹੜਾ ਮੂਡ ਆ ਉਹ ਸ਼ਿਫਟ ਹੋ ਗਿਆ। ਪਹਿਲਾਂ ਕਿੱਥੇ ਉਤਸ਼ਾਹਿਤ ਸੀਗੇ, ਫਿਰ ਕਿੱਥੇ ਦਬ ਕੇ ਬਹਿ ਗਏ, ਡਰ ਗਏ ਬੜੀ ਬੁਰੀ ਤਰ੍ਹਾਂ। ਯਾਰ, I don't think that I would be able to realize the amount of money that I am looking at. So when they couldn't sell their current home, they tried not to move forward with the sale of their property. उन्होंने दस्या गया कि if you do that, you are going to be in a big mess. It is better that we sell the property. So you just have to be realistic to the situation that we are in today. Situation की सीगी that you have to price your property in such a way that it attracts more buyers, because if there are no showings at the current price, it is really understandable that something is not attracting the buyers. And the market price is not dictated by the sellers or the seller's agent. The market price of a property is dictated by a prudent buyer who is willing to offer X dollars on a property of similar kind. So ਕੋਈ ਸੈਲਰ ਇਦਾਂ ਦਾ ਨਹੀਂ ਮੈਨੂੰ ਮਿਲਿਆ ਜਿਹੜਾ ਇਹ ਕਹੇ ਜੀ ਮੇਰਾ ਮਕਾਨ ਦੂਜੇ ਮਕਾਨ ਦੇ ਨਾਲੋਂ ਇਨਫੀਰੀਅਰ ਹੈ। Every time we worked with seller, we always heard this, that their house is 2 times or 3 times or 4 times better than their neighbor's house that sold recently. This is normal because of emotional attachment. But ਜਦੋਂ ਉਹਨਾਂ ਦੇ ਕੋਲ ਪ੍ਰੋਪਰਟੀ ਨਹੀਂ ਵਿਕੀ, ਹਾਰ ਕੇ ਉਹਨਾਂ ਨੂੰ ਪ੍ਰਾਈਸ ਐਡਜਸਟ ਕਰਨਾ ਪਿਆ। ਪ੍ਰਾਈਸ ਐਡਜਸਟ ਕਰਕੇ ਇਟ ਵਾਜ਼ ਵੈਰੀ ਸ਼ਾਰਟ ਕਿ ਸਾਨੂੰ ਜਦੋਂ ਤੁਸੀਂ ਕਲੋਜ਼ਿੰਗ ਅਰਲੀ ਲੈਣ ਦੀ ਕੋਸ਼ਿਸ਼ ਕਰਦੇ ਹੋ ਉਦੋਂ ਬਾਇਰ ਵੀ ਜਿਹੜੇ ਹੈਗੇ ਥੋੜ੍ਹੇ ਸ਼ੈਤਾਨ ਹੋ ਜਾਂਦੇ ਆ। ਵੈਲ, ਦਿਸ ਇਜ਼ ਨੈਗੋਸ਼ੀਏਸ਼ਨ, ਦਿਸ ਇਜ਼ ਨਥਿੰਗ wrong with it. So when you ask a buyer to close early, they will ask for some kind of monetary compensation. So the same thing happened. The buyer wanted a credit of $15,000 so that he could close early. The reason was that they will have to pay their landlord moving expenses, or they will have to live somewhere else and pay because they close their house, they will be out, they need to buy a room in a hotel, rent a room in a hotel, and the cost is associated. So, well, whatever it is. So the closing was changed, but at the same time, we tried extending our closing, which didn't work. Okay, the seller of the house these guys purchased, he did not want to close later because he had made his own commitments, he had his own plan. Basically, nothing can be done. It's a chain reaction. So if you are a buyer, if you are first time home buyer, that's okay. But then you have tenants. So then you have landlords. The landlords may need 2 months notice before you are able to move out. Unless they have lineup of the tenants, they won't care. You can move out right away. But for the first time home buyer who is moving out from a rental property and getting into a first home, the story is different. That is a starting point. But for a seller who is selling their home, they are buyer for another home. And the sellers of another home are buyers of yet another home. And this chain keeps going unless someone has decided to move into, let's say, old age home where they are okay. So the chain affects everyone. If one closing changes, other closing can either change, or someone somewhere in the chain is going to pay interest for the bridge financing pending closing of their own transaction. So this is natural. So ਜਿਹੜੇ ਬੰਦੇ, ਜੇ ਤੁਸੀਂ ਮਕਾਨ ਖਰੀਦਿਆ, ਠੀਕ ਹੈ, ਤੁਹਾਡੇ ਸੈਲਰ ਜਿਹੜਾ ਹੈਗਾ ਉਹਨੇ ਅੱਗੇ ਮਕਾਨ ਖਰੀਦਿਆ, ਉਹਦੇ ਅਗਲੇ ਮਕਾਨ ਦੇ ਸੈਲਰ ਨੇ ਅੱਗੇ ਮਕਾਨ ਖਰੀਦਿਆ।
ਸੋ ਇੱਕ ਚੇਨ ਜੇ ਟੁੱਟਦੀ ਹੈ ਤਾਂ ਇਟ ਗੋਜ਼ ਅ ਲੌਂਗ ਵੇ। ਸੋ ਇਟ ਇਜ਼ ਨਾਟ ਆਲਵੇਜ਼ ਈਜ਼ੀ। ਜਿਵੇਂ ਲੋਕੀ ਕਹਿੰਦੇ ਭਾਜੀ ਕੋਈ ਨਹੀਂ, ਐ ਕਰੋ ਕਲੋਜ਼ਿੰਗ ਲੰਬੀ ਲੈ ਲਓ। It doesn't work that way. Sometimes it's not the intention of the seller. They want to give you time to close, but for weird reasons, just like I explained. Other in the train, they will not agree to that, or unless you're ready to pay a compensation. If you want delayed closing, well, just like the buyers want money for early closing, sellers may want money for late closing because they are incurring some cost in the form of bridge financing and the cost on their utilities, property taxes, right, and their own mortgage. So all these things combined, they will give you a per diem price. It could be $100 a day, it could be $200 a day, it could be $500 a day, depends what kind of house you are getting into. So basically, the whole structure. So if you sell first, you have the exact amount of information. You know that after you pay out all those expenses, this money is sitting in your pocket. So from my perspective, selling is always better. First step before you buy. Now, when you go for mortgage, the bank knows that you have this money sitting in your bank account. Closing can be synchronized if possible. Otherwise, I have seen some people close later but move in first. For those 2, 3, 4, 5 days, they pay bridge financing interest. That is not a big deal. For a week, it won't cost you $1 million. But the beauty of that is people can move with peace. It is easy moving if you close later and you move earlier. It always works great. So if you sell first, you could be facing some difficulties unless you are very aggressively priced and your agent has a great game plan. If you are thinking of selling your home, you can call me. I have an 18-point listing plan of action that works all the time. We get offers regardless of the market. Right now, on the property that I shared with you a few days back, which is 173 Lockwood, we have had more than 5 offers so far. But seller is taking their own time accepting one. There's no rush, there's no push. Unless they get the right price, property will not be sold. And so now, what do you think? Do you think if you are selling, if you are buying and you have a house, will you prefer selling first or buying first? And I would like to hear the reason for that. Why do you think that plan is great? And like I told you in the beginning, there is nothing wrong or nothing right for this scenario. ਹਰ ਇੱਕ ਬੰਦੇ ਲਈ ਜਵਾਬ ਜਿਹੜਾ ਉਹ ਡਿਫਰੈਂਟ ਹੋ ਸਕਦਾ। ਸੋ ਕਈਆਂ ਨੂੰ ਖਰੀਦ ਕੇ ਪਹਿਲਾਂ ਫਾਇਦਾ, ਕਈਆਂ ਨੂੰ ਵੇਚ ਕੇ ਪਹਿਲਾਂ। ਸੋ sometime if you buy first, then you know exactly how much cash you need. But that you need it, you know it all together. ਪਹਿਲਾਂ ਹੀ ਤੁਹਾਨੂੰ ਪਤਾ ਯਾਰ ਇੰਨੇ ਪੈਸੇ ਜਿਹੜੇ ਆ ਸਾਨੂੰ ਦੇਣੇ ਪੈਣੇ ਆ। ਸੋ I think that number is pretty consistent the moment you put an offer. ਪਰ ਜਦੋਂ ਵੇਚਦੇ ਆ ਉਹਦੀ ਸਾਨੂੰ ਵੇਰੀਏਬਲ ਸਮਝ ਨਹੀਂ ਆਉਂਦੇ ਕਿ ਯਾਰ ਅਸੀਂ ਕੀ ਕਰੀਏ ਕੀ ਨਾ ਕਰੀਏ, ਜਾਈਏ ਕਿ ਨਾ ਜਾਈਏ, ਪ੍ਰਾਈਸ ਮਿਲੂਗਾ ਕਿ ਨਹੀਂ ਮਿਲੂਗਾ। ਐਂਡ ਇਫ ਦ ਬਾਇਰਸ ਫਾਈਂਡ ਆਊਟ that you have already purchased a property, guess what? Every other offer will be a low ball offer. So for that particular reason, ਤੁਹਾਨੂੰ ਏਜੰਟ ਉਹ ਚਾਹੀਦੇ ਹੈ ਜਿਹੜੇ ਕਿ ਤੁਹਾਡੀ ਕੌਨਫੀਡੈਂਸ਼ੀਅਲਟੀ ਨੂੰ, ਜਿਹੜੇ ਨਾ ਇੱਕ ਬੜੀ ਚੰਗੀ ਥਿਕ ਜਿਹੜੀ ਵਾਲਟ ਹੁੰਦੀ ਹੈ ਨਾ, ਜਿਵੇਂ ਬੈਂਕਾਂ ਦੇ ਵਿੱਚ ਹੁੰਦੇ ਆ ਲੋਕਰ ਰੂਮ, ਉਸ ਤੋਂ ਵੀ ਦੁੱਗਣੀ ਥਿਕਨੈਸ ਦੀ ਵਾਲਟ ਉਸ ਏਜੰਟ ਕੋਲ ਹੋਣੀ ਚਾਹੀਦੀ ਹੈ ਟੂ safeguard your confidentiality. Because ਜੇ ਉੱਥੇ confidentiality lose ਹੋ ਗਈ, you are going to lose tons of money.
So confidentiality is a prime thing with any professional when working with a consumer. क्योंकि जे जरा कोई लीक हो गई भाई पटाके बड़े पैने क्लाइंट ਨੂੰ ਲਾਸ ਬੜਾ ਵੱਡਾ ਹੋ ਜਾਣਾ because once people get to know the situation that your client is in, it is very dangerous. So be careful who you work with, why you work with. ਮੈਂ ਤੁਹਾਡੇ ਨਾਲ ਇੱਕ ਸਿਨੈਰੀਓ ਡਿਸਕਸ ਕਰਨਾ ਚਾਹੂੰਗਾ। ਪਿੱਛੇ ਜੇ ਕੀ ਹੋਇਆ ਕਿ ਥੋੜ੍ਹੇ ਦਿਨ ਪਹਿਲਾਂ ਮੇਰੀ ਗੱਲਬਾਤ ਹੋਈ ਕਿਸੇ ਸੈਲਰ ਦੇ ਨਾਲ। ਉਹਨਾਂ ਨੂੰ ਹਲੇ ਸਾਲ ਵੀ ਨਹੀਂ ਹੋਇਆ ਮਕਾਨ ਖਰੀਦੇ ਨੂੰ। ਉਹਨਾਂ ਨੂੰ ਕੁਛ ਨਹੀਂ ਪਤਾ, ਸਮਝਣ 'ਚ ਬੜੀ ਪ੍ਰੋਬਲਮ ਹੈ। ਦੇ ਡੂ ਨੋਟ ਅੰਡਰਸਟੈਂਡ ਕੰਜ਼ਿਊਮਰ ਰਿਲੇਸ਼ਨਸ਼ਿਪ ਵਿਦ ਦ ਬ੍ਰੋਕਰੇਜਿਸ। ਮੈਂ ਉਹਨਾਂ ਨਾਲ ਗੱਲ ਕਰਦਾ ਸੀਗਾ ਅਤੇ ਮੈਂ ਉਹਨਾਂ ਨੂੰ ਵੈਸੇ ਪੁੱਛਿਆ ਕਿ ਸਿਚੁਏਸ਼ਨ ਕੀ ਚੱਲ ਰਹੀ ਹੈ। ਉਹ ਕਹਿੰਦੇ ਜੀ ਸਾਡੇ ਕੋਲ ਇੱਕ ਟਾਊਨ ਹੋਮ ਹੁੰਦਾ ਸੀਗਾ, ਇਹ ਏਜੰਟ ਸਾਨੂੰ ਮਿਲੇ ਅਤੇ ਸਾਨੂੰ ਕਹਿੰਦੇ ਜੀ ਟਾਊਨ ਹੋਮ ਵੇਚ ਦਿਓ ਅਤੇ ਤੁਹਾਨੂੰ ਅਸੀਂ ਵੱਡਾ ਮਕਾਨ ਦਵਾ ਦਿੰਦੇ ਹਾਂ। ਇਹਨਾਂ ਨੇ ਟਾਊਨ ਹੋਮ ਵੇਚ ਦਿੱਤਾ। ਟਾਊਨ ਹੋਮ ਦੇ ਪੈਸੇ 8-8.5 ਲੱਖ ਡਾਲਰ ਉਹਨਾਂ ਨੂੰ ਮਿਲੇ ਆ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਮਕਾਨ ਵਿਕ ਗਿਆ, ਹੁਣ ਅੱਗੇ ਮੂਵ ਕਰਨਾ, ਪਰਿਵਾਰ ਰੱਬ ਦੀ ਕਿਰਪਾ ਨਾਲ ਬੜਾ ਵੱਡਾ। ਉਹਨਾਂ ਨੇ ਉਹਨਾਂ ਨੂੰ ਇੱਕ ਮਕਾਨ ਦਿਖਾਇਆ ਜਿਹੜਾ ਕਿ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਮਾਰਕੀਟ ਦੇ ਉੱਤੇ ਮਕਾਨ ਹੈ ਨਹੀਂ। ਉਹਨਾਂ ਨੇ ਉਹ ਮਕਾਨ ਦੇ ਉੱਤੇ ਆਫਰ ਪਾਇਆ, ਕੋਈ ਕੰਪੈਰੇਟਿਵ ਐਨਾਲਿਸਿਸ ਨਹੀਂ ਪ੍ਰੋਵਾਈਡ ਕੀਤਾ ਗਿਆ, ਕੋਈ ਏਜੰਸੀ ਡਿਸਕਲੋਜ਼ਰ ਨਹੀਂ ਕੀਤਾ ਗਿਆ। ਇਹ ਦਿਸ ਇਜ਼ ਐਜ਼ ਪਰ ਦੀਜ਼ ਪੀਪਲ। ਕਿਉਂਕਿ ਮੈਂ ਉਹਨਾਂ ਨੂੰ ਜਦੋਂ ਸਵਾਲ ਪੁੱਛੇ ਕਿ ਤੁਹਾਨੂੰ ਪਤਾ ਕਿ ਤੁਹਾਡੀ ਰਿਲੇਸ਼ਨਸ਼ਿਪ ਕੀ ਸੀ, ਵਰ ਯੂ ਕਲਾਇੰਟਸ ਔਰ ਵਰ ਯੂ ਕਸਟਮਰ ਆਫ ਦਿਸ ਬ੍ਰੋਕਰੇਜ, ਦੇ ਡਿਡਨਟ ਨੋ। ਮੈਂ ਕਿਹਾ ਜੀ ਕਿ ਇਹਨਾਂ ਦੀ ਲਿਸਟਿੰਗ ਆਪਣੀ ਸੀਗੀ ਕਿ ਵੀ ਇਹ ਅਨਲਿਸਟਡ ਪ੍ਰੋਪਰਟੀ ਸੀ, ਉਹਨਾਂ ਨੂੰ ਕੁਝ ਨਹੀਂ ਪਤਾ। ਉਹੀ ਸੋਚੀ ਬੈਠੇ ਆ ਸੱਚ ਕਿ ਵੀ ਇਹ ਪ੍ਰੋਪਰਟੀ ਜਿਹੜੀ ਆ ਮਾਰਕੀਟ 'ਤੇ ਨਹੀਂ ਸੀਗੀ। ਕਿਉਂ ਉਹਨਾਂ ਨੇ ਕਿਹਾ? ਕਿਉਂਕਿ ਪ੍ਰੋਪਰਟੀ ਦੇ ਬਾਹਰ ਕੋਈ ਸਾਈਨ ਨਹੀਂ ਸੀ ਲੱਗਾ ਹੋਇਆ। ਪ੍ਰੋਪਰਟੀ ਦੇ ਬਾਹਰ ਸਾਈਨ ਨਹੀਂ ਸੀ ਲੱਗਾ ਹੋਇਆ ਅਤੇ ਇੱਕ ਆਮ ਤੌਰ 'ਤੇ ਇਨਸਾਨ ਹੀ ਸੋਚ ਲੈਂਦਾ ਕਿ ਬਈ ਇਹ ਪ੍ਰੋਪਰਟੀ ਜਿਹੜੀ ਹੈ ਇਹ ਅਸੀਂ ਡਾਇਰੈਕਟ ਖਰੀਦ ਰਹੇ ਹਾਂ, ਮੇਰਾ ਏਜੰਟ ਮੇਰੇ ਲਈ ਕੰਮ ਕਰ ਰਿਹਾ। ਉਹਨਾਂ ਨੂੰ ਕੋਈ ਨਹੀਂ ਪਤਾ ਕਿ ਮਲਟੀਪਲ ਰਿਪਰੈਜ਼ੈਂਟੇਸ਼ਨ ਕੀ ਹੁੰਦੀ ਹੈ, ਕਿੱਦਾਂ ਕੰਮ ਕਰਦੀ ਹੈ। ਉਹਨਾਂ ਨੂੰ ਉਹਨਾਂ ਨਾਲ ਰਿਪਰੈਜ਼ੈਂਟੇਸ਼ਨ ਡਾਕੂਮੈਂਟ ਸਾਈਨ ਕੀਤੇ ਗਏ, ਵਿਚ ਇਜ਼ ਅ ਗ੍ਰੇਟ ਥਿੰਗ। ਕਿਉਂਕਿ ਜੇ ਅੱਜ ਉਹ ਕੇਸ ਕਰਦੇ ਆ ਅਤੇ ਏਜੰਟ ਜਿਹੜੇ ਆ ਭਾਵੇਂ ਸਾਲ ਤੋਂ ਬਾਅਦ ਵੀ, ਜਿੰਨਾ ਕਿ ਮੈਨੂੰ ਨੌਲੇਜ ਆ, ਆਈ ਮੇ ਬੀ ਰੋਂਗ, ਇਫ ਯੂ ਆਰ ਆਫ ਲੀਗਲ ਬੈਕਗਰਾਊਂਡ ਪਲੀਜ਼ ਲੈਟ ਮੀ ਨੋ, ਕਿ 2 ਸਾਲ ਲਿਮਿਟੇਸ਼ਨ ਪੀਰੀਅਡ ਕਈ ਵਾਰੀ ਹੁੰਦਾ, ਮੋਸਟਲੀ ਹੁੰਦਾ ਮੇਰਾ ਖਿਆਲ ਇਹਨਾਂ ਕੇਸਾਂ ਦੇ ਵਿੱਚ, ਕਿ 2 ਸਾਲ ਦੇ ਅੰਦਰ ਅੰਦਰ ਕੇਸ ਫਾਈਲ ਕੀਤੇ ਜਾ ਸਕਦੇ ਆ। ਅਗੇਨ ਆਈ ਮੇ ਬੀ ਰੋਂਗ, ਆਈ ਵਿਲ ਆਸਕ ਸਮਵਨ ਐਂਡ ਕਮ ਬੈਕ ਵਿਦ ਵੈਰੀ ਕਰੈਕਟ ਇਨਫੋਰਮੇਸ਼ਨ। ਜੇ ਅੱਜ ਦੀ ਡੇਟ ਦੇ ਵਿੱਚ ਕਿਉਂਕਿ 2 ਸਾਲ ਨਹੀਂ ਹੋਏ ਕੇਸ ਕੀਤਾ ਜਾਂਦਾ ਤਾਂ ਜਿਹੜੇ ਪੈਸੇ ਕਮਾਏ ਸੀਗੇ ਉਹ ਸਾਰੇ ਜਿਹੜੇ ਆ ਬਾਹਰ ਨਿਕਲ ਜਾਣੇ। ਹੁਣ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਈਨ ਕਿੱਦਾਂ ਕੀਤੇ ਸੀ? ਮੈਨੂੰ ਕਹਿੰਦੇ ਜੀ ਅਸੀਂ ਇਲੈਕਟ੍ਰੋਨਿਕਲੀ ਸਾਈਨ ਕੀਤੇ ਸੀਗੇ। ਪੜ੍ਹੇ ਸੀਗੇ ਪੇਪਰ? ਨਹੀਂ ਜੀ, ਸਾਨੂੰ ਜੋ ਭੇਜਿਆ ਸੀ ਸਾਈਨ ਕਰ ਦਿੱਤੇ। ਮੈਂ ਉਹਨਾਂ ਨੂੰ ਕਿਹਾ ਕੈਨ ਯੂ ਸ਼ੋ ਮੀ ਦਾ ਈਮੇਲਸ? ਉਹਨਾਂ ਨੇ ਈਮੇਲ ਦਿਖਾਈਆਂ ਸੀ, ਪੁਰਾਣੇ ਡਾਕੂਮੈਂਟ ਰਿਕਵਰ ਕੀਤੇ। ਰਿਕਵਰ ਕਰਕੇ ਜਦੋਂ ਮੈਂ ਪੜ੍ਹਿਆ ਤਾਂ ਮੈਂ ਹੈਰਾਨ ਰਹਿ ਗਿਆ ਕਿ ਆਫਰ ਦੇ ਉੱਤੇ ਹੋਮ ਇੰਸਪੈਕਸ਼ਨ ਅਤੇ ਫਾਈਨੈਂਸ ਦੀ ਕਲਾਸ ਰਿਮੂਵ ਕੀਤੀ ਗਈ ਸੀ। ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਹਾਡੀ ਜਿਹੜੀ ਪੇਮੈਂਟ ਆ ਕੋਈ $7,000 ਬਣੂਗੀ ਅਤੇ ਬੇਸਮੈਂਟ ਬਣੀ ਹੈ, ਤੁਹਾਨੂੰ ਬੇਸਮੈਂਟ 'ਚੋਂ $2,000 ਕਿਰਾਇਆ ਆ ਜਾਊਗਾ ਅਤੇ ਤੁਹਾਡੀ ਨੈੱਟ ਜਿਹੜੀ ਪੇਮੈਂਟ ਹੈ ਉਹ 5,000 ਦੇ ਨੇੜੇ ਤੇੜੇ ਰਹੂਗੀ। ਇਹਨਾਂ ਨੇ ਕਿਹਾ ਚਲ ਠੀਕ ਹੈ, ਇਹਨਾਂ ਕੁਛ ਅਸੀਂ ਹੈਂਡਲ ਕਰ ਲਾਂਗੇ। ਸੋ ਇਹਨਾਂ ਨੇ ਜਦੋਂ ਮਕਾਨ ਵੇਚਤਾ ਆਪਣਾ, ਮੌਰਗੇਜ ਵੱਲ ਜਦੋਂ ਆਫਰ ਦੇਤਾ, ਪੱਕਾ ਆਫਰ ਸੀਗਾ, ਕੋਈ ਕੰਡੀਸ਼ਨ ਨਹੀਂ ਸੀਗੀ। ਜਦੋਂ ਉਹ ਆਫਰ ਸਬਮਿਟ ਕਰਾਇਆ ਗਿਆ, ਪੱਕਾ ਐਕਸੈਪਟ ਹੋ ਗਿਆ। ਪ੍ਰਾਈਜ਼ ਵੀ ਦਿੱਤਾ ਜਿਹੜਾ ਕਿ ਉਸ ਵੇਲੇ ਦੀ ਮਾਰਕੀਟ ਦੇ ਹਿਸਾਬ ਨਾਲ 1,50,000 ਜ਼ਿਆਦਾ ਸੀਗਾ। ਫਰਮ ਆਫ ਉਸ ਤੋਂ ਬਾਅਦ ਮੌਰਗੇਜ ਕਿਧਰੋਂ ਹੋਏ ਨਾ, ਕਿਉਂਕਿ ਇਨਕਮ ਨਹੀਂ ਹੈਗੀ। ਮੌਰਗੇਜ ਹੋਏ ਨਾ ਕਿਸੇ ਪਾਸਿਓਂ ਅਤੇ ਹਾਰ ਕੇ ਉਹਨਾਂ ਨੂੰ ਪ੍ਰਾਈਵੇਟ ਮੌਰਗੇਜ ਲੈਣੀ ਪਈ। ਫਸਟ ਮੌਰਗੇਜ ਵੀ ਪ੍ਰਾਈਵੇਟ, ਸੈਕਿੰਡ ਮੌਰਗੇਜ ਵੀ ਪ੍ਰਾਈਵੇਟ। ਇਹ ਮੌਰਗੇਜਾਂ ਜਿਹੜੀਆਂ ਕਿੰਨੀ ਟਰਮ ਲਈ ਹੁੰਦੀਆਂ? 12 ਮਹੀਨੇ ਲਈ ਜਾਂ 1 ਸਾਲ ਵਾਸਤੇ। 1 ਸਾਲ ਦੇ ਬਾਅਦ ਤੁਹਾਨੂੰ ਇਹ ਰੀਨਿਊ ਕਰਨੀ ਪੈਂਦੀ। ਪੇਮੈਂਟ ਕਿੰਨੀ ਹੈ ਮੌਰਗੇਜ ਦੀ? 8,000 ਤੋਂ ਉੱਪਰ।
ਹੁਣ ਆਫਰ ਤੋਂ ਇਹ ਬੰਦੇ ਬੈਕਆਊਟ ਨਹੀਂ ਕਰ ਸਕਦੇ। ਹੋਇਆ ਕਿ ਦੂਸਰਾ ਮਕਾਨ ਵਿਕ ਗਿਆ ਪਹਿਲੇ ਵਾਲਾ, ਦਿਮਾਗ ਤੇ ਕਲੇਸ਼, ਲੜਾਈ ਝਗੜਾ। ਏਜੰਟ ਨੇ ਉਹਨਾਂ ਨੂੰ ਲਿਖ ਕੇ ਦਿੱਤਾ ਕਿ ਮੈਂ ਤੁਹਾਨੂੰ ਹਰ ਮਹੀਨੇ 7 ਮਹੀਨੇ ਲਗਾਤਾਰ $1000 ਤੁਹਾਨੂੰ ਕੈਸ਼ ਦਊਂਗਾ। $1000 7 ਮਹੀਨੇ, ਔਰ ਤੁਹਾਡਾ ਕ੍ਰੈਡਿਟ ਇੰਪਰੂਵ ਹੋਣ ਤੱਕ, ਵਾਟ ਐਵਰ ਕਮਸ ਅਰਲੀ। ਜੇ ਤੁਹਾਡਾ ਕ੍ਰੈਡਿਟ 4 ਮਹੀਨੇ 'ਚ ਸਹੀ ਹੋ ਗਿਆ ਤਾਂ ਮੈਂ 4 ਮਹੀਨੇ ਪੇ ਕਰੂੰਗਾ। ਜੇ ਤੁਹਾਡਾ ਕ੍ਰੈਡਿਟ 10 ਮਹੀਨੇ 'ਚ ਰਿਪੇਅਰ ਹੋਇਆ ਤਾਂ ਮੈਂ ਤੁਹਾਨੂੰ ਸਿਰਫ 7 ਮਹੀਨੇ ਲਈ ਪ੍ਰੋਮਿਸ ਕੀਤਾ, 7 ਮਹੀਨੇ ਤੁਹਾਨੂੰ ਦਾਂਗਾ। ਸੋ $7,000 ਦਾ ਏਜੰਟ ਕਮਿਟਡ। ਪਰ ਮਕਾਨ 'ਚ ਪੈਸੇ ਕਿੱਥੋਂ ਬਣਾਏ? ਲਿਸਟਿੰਗ ਸੈਲਿੰਗ ਕਮਿਸ਼ਨ ਦੂਜੇ ਮਕਾਨ ਦੀ, ਤੇ ਪਹਿਲੇ ਮਕਾਨ ਦੀ ਕੋਆਪਰੇਟਿੰਗ ਸੈਲਿੰਗ ਕਮਿਸ਼ਨ। ਇਹ 2 ਮਕਾਨ ਵੇਚੇ, 3 ਟ੍ਰਾਂਜੈਕਸ਼ਨਾਂ ਕੀਤੀਆਂ। ਘੱਟੋ ਘੱਟ ਇਹਨਾਂ ਬੰਦਿਆਂ ਨੇ, ਜੇ ਅਸੀਂ ਮਿਨੀਮਮ ਹਿਸਾਬ ਲੈ ਕੇ ਚੱਲੀਏ, ਤੇ ਕੋਈ $70,000 ਇਹਨਾਂ ਬੰਦਿਆਂ ਕੋਲੋਂ ਬਣਾਇਆ। 60 ਤੋਂ 70 ਦੇ ਵਿਚਕਾਰ ਬਣਾਇਆ ਆਪਣੇ ਫਾਇਦੇ ਲਈ। ਇਹਨਾਂ ਬੰਦਿਆਂ ਨੂੰ ਇਹੋ ਜਿਹੇ ਖੂਹ 'ਚ ਸਿੱਟ ਦਿੱਤਾ ਜਿੱਥੋਂ ਬਾਹਰ ਨਿਕਲਣਾ ਇਹਨਾਂ ਲਈ ਅਸੰਭਵ ਸੀ। ਪੇਮੈਂਟ 8000 ਦੀ, ਜਦੋਂ ਸਾਲ ਦੇ ਬਾਅਦ ਉਹ ਬੰਦੇ ਪੇਮੈਂਟ ਨਹੀਂ ਕਰ ਸਕੇ, ਮੈਨੂੰ ਪਿੱਛੇ ਜੇ ਮਿਲੇ ਤੇ ਮੈਨੂੰ ਕਹਿੰਦੇ ਅਸੀਂ ਬੜੀ ਮੁਸ਼ਕਿਲ 'ਚ ਹਾਂ, ਸਾਡੀ ਪੇਮੈਂਟ ਜਿਹੜੀ ਹੈ ਕੋਈ $12,000 ਕਰ ਦੇ। ਹੁਣ ਦੱਸੋ ਕਿ ਕਿਹੜਾ ਬੰਦਾ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਇਕਨੋਮਿਕ ਸਿਚੁਏਸ਼ਨ ਦੇ ਵਿੱਚ $12,000 ਦਾ ਕਰਜ਼ਾ ਪੇ ਕਰ ਮੰਥਲੀ? ਉਹਦਾ ਰਿਜ਼ਲਟ ਕੀ ਹੋਣਾ? ਫਿਊਚਰ ਦੇ ਵਿੱਚ ਇਹਨਾਂ ਬੰਦਿਆਂ ਨੂੰ ਇਹੋ ਜਿਹਾ ਝਟਕਾ ਪੈਣਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਪਰ ਗਲਤੀ ਕਿਹਦੀ ਹੋਈ? ਗਲਤੀ ਸਾਡੇ ਕਿਸੇ ਜੀ ਨੇ ਕੀਤੀ। ਪਾਰਟੀ ਵੱਲੋਂ ਕਿੱਥੇ ਗਲਤੀ ਕੀਤੀ ਗਈ? ਕਿ ਪਾਰਟੀ ਨੂੰ ਇਹ ਨਹੀਂ ਸਮਝ ਆਇਆ ਕਿ ਉਹ ਕਿਸ ਰਿਲੇਸ਼ਨਸ਼ਿਪ 'ਚ ਗੱਲ ਕਰ ਰਹੇ ਹੈ। ਕਲਾਇੰਟ ਰਿਲੇਸ਼ਨਸ਼ਿਪ ਇਹ ਮਲਟੀਪਲ ਰਿਲੇਸ਼ਨਸ਼ਿਪ ਦੇ ਵਿੱਚ, ਮਲਟੀਪਲ ਰਿਲੇਸ਼ਨਸ਼ਿਪ ਸੀਗੀ ਵੈਸੇ ਡੀਲ ਦੇ ਉੱਤੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਸਾਈਨ ਕਿੱਥੇ ਕੀਤੇ ਹੈ। ਸੋ ਐਂਡ ਦਿਸ ਇਜ਼ ਸੋ ਡੇਂਜਰਸ in the industry that you really have to understand the relationship scenario, ਤੁਹਾਡੇ ਰਾਈਟਸ ਕੀ ਹੈਗੇ ਆ। ਇਹ ਪ੍ਰੋਗਰਾਮ ਤੁਹਾਨੂੰ ਉਹ ਸਾਰੀ ਜਾਣਕਾਰੀ ਮੁਹੱਈਆ ਕਰਵਾਉਂਦਾ। ਅਸੀਂ ਕੋਈ ਰੌਣਕ ਮੇਲਾ ਨਹੀਂ ਲਾਇਆ ਇੱਥੇ, ਕੋਈ ਸਵੀਟ ਟਾਕ ਨਹੀਂ ਕੀਤੀ। ਸਾਡੀ ਜਿਹੜੀ ਸੋਚ ਆ ਉਹ ਸਿਰਫ ਇੰਨੀ ਹੈ ਕਿ ਤੁਹਾਡੇ ਕੋਲ ਜਿਹੜਾ ਜਾਣਕਾਰੀ ਹੈ ਤੁਹਾਡੇ ਕੋਲ ਬੜੀ ਸਹੀ ਪਹੁੰਚੇ ਅਤੇ ਤੁਹਾਨੂੰ ਉਹਦਾ ਬੈਨੀਫਿਟ ਹੋਏ। ਅਸੀਂ ਤੁਹਾਡੇ ਕੋਲੋਂ ਸੁਣੀਏ ਕਿ ਭਾਜੀ ਤੁਸੀਂ ਸਾਨੂੰ ਗੱਲ ਦੱਸੀ ਸੀਗੀ, ਸਾਨੂੰ ਬੜੀ ਚੰਗੀ ਲੱਗੀ, ਸਾਡਾ ਬੜਾ ਬੈਨੀਫਿਟ ਹੋਇਆ। ਦੈਟਸ ਦਾ ਓਨਲੀ ਥਿੰਗ ਵੀ ਲਿਵ ਟੂ ਲਿਸਨ। ਐਨੀਵੇਜ਼ ਜੀ, ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਤੁਹਾਡੇ ਨਾਲ ਕੁਝ ਹੋਰ ਗੱਲਾਂ ਕਰਾਂਗੇ ਅਤੇ ਤੁਸੀਂ ਆਪਣਾ ਕੋਈ ਵਿਚਾਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਕਿ ਕੀ ਹੈਗਾ ਕੀ ਨਹੀਂ ਹੈਗਾ। ਤੁਸੀਂ ਵੇਚਣਾ ਕਿ ਖਰੀਦਣਾ, ਪਹਿਲਾਂ ਫੈਸਲਾ ਤੁਹਾਡਾ। ਤੁਹਾਨੂੰ ਮੈਂ ਦੋਨੇ ਸਾਈਡ ਦੱਸ ਦਿੱਤੇ। ਪਰ ਜਾਣ ਤੋਂ ਪਹਿਲਾਂ ਦੱਸਣਾ ਚਾਹੂੰਗਾ ਕਿ ਸਾਡੇ ਕੋਲ ਇੱਕ ਪ੍ਰੋਗਰਾਮ ਅਸੀਂ ਦਿੰਦੇ ਹਾਂ ਕਿ ਜੇ ਤੁਸੀਂ ਮਕਾਨ ਅੱਗੇ ਬਾਏ ਕਰਨਾ ਸਾਡੇ ਕੋਲੋਂ, ਅਸੀਂ ਤੁਹਾਨੂੰ ਪਹਿਲੇ ਮਕਾਨ ਦੀ ਵਾਜਿਬ ਕੀਮਤ ਵੀ ਦੇਣ ਨੂੰ ਤਿਆਰ ਹਾਂ। ਇਟ ਇਜ਼ ਜਸਟ ਲਾਈਕ ਜਿਵੇਂ ਤੁਸੀਂ ਕਾਰ ਡੀਲਰ ਕੋਲ ਜਾਂਦੇ ਹੋ, ਆਪਣੀ ਕਾਰ ਉਹਨੂੰ ਦਿੰਦੇ ਹੋ ਅਤੇ ਨਵੀਂ ਕਾਰ ਲੈ ਕੇ ਬਾਹਰ ਆ ਜਾਂਦੇ ਹੋ। ਵੀ ਹੈਵ ਸਮ ਸਿਮਿਲਰ ਪ੍ਰੋਗਰਾਮ। ਤੁਸੀਂ ਮੈਨੂੰ ਕਾਲ ਕਰਕੇ ਉਹਦੇ ਬਾਰੇ ਜਾਣਕਾਰੀ ਲੈਣ ਲਈ ਅਪੁਆਇੰਟਮੈਂਟ ਬਣਾ ਲਓ। I would like to share the information with you on one-on-one basis, but as long as you are not in working relationship with any realtor or a brokerage at this time. So we'll come back with more information. Just stay tuned. Thank you. Are you thinking of selling your home? You are covered. From my experience of 14 plus years in the real estate industry, this is what I have come to know. There are 3 major concerns that any home seller would want their realtor to answer. Number 1,
how much is their home worth? Number 2, how long will it take to sell their house? And number 3, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking of selling your home? You are covered. From my experience of 14 plus years in the real estate industry, this is what I have come to know. There are 3 major concerns that any home seller would want their realtor to answer. Number 1, how much is their home worth? Number 2, how long will it take to sell their house? And number 3, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Past experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992.
PC24RETV is heard over so many different channels. If you want to promote your business for free, call me at 647 333 2273. You can also send your artwork to contact@paulchima.com. We are here to be partners in your business success. 647 333 2273. PC24RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅਸੀਂ ਗੱਲਾਂ ਤੁਹਾਡੇ ਨਾਲ ਕਰਦੇ ਸੀਗੇ ਕਿ ਸੈਲਫ ਫਸਟ ਜਾਂ ਬਾਏ ਫਸਟ ਸਾਨੂੰ ਜਿਹੜੇ ਇੱਕ ਦੋ ਮੈਸੇਜ ਆਏ ਆ, ਉਹਨਾਂ ਨੇ ਕਿਹਾ ਜੀ ਅੱਜ ਕੱਲ੍ਹ ਸੈਲਫ ਫਸਟ ਕਰ ਲੈਣੀ ਚਾਹੀਦੀ, ਪਤਾ ਨਹੀਂ ਮਕਾਨ ਮਿਲਣਾ ਵੀ ਕਿ ਨਹੀਂ ਮਿਲਣਾ, ਕਿਉਂਕਿ ਜਾਂ ਤਾਂ ਮਕਾਨ ਬੜੇ ਮਹਿੰਗੇ ਆ ਅਤੇ ਜਾਂ ਜੇ ਬਹੁਤ ਸਸਤੇ ਲੱਗੇ ਆ ਅਤੇ ਮਲਟੀਪਲ ਆਫਰ ਉੱਤੇ ਆਉਂਦੇ ਆ, ਇਸ ਕਰਕੇ ਪਤਾ ਨਹੀਂ ਲੱਗਦਾ। ਬਟ ਐਨੀਵੇਜ਼ ਆਲ ਦੋਜ਼ ਆਨਸਰਸ ਆਰ ਵੈਰੀ ਮਚ ਰਿਸਪੈਕਟਡ ਜੀ, ਚੰਗੀ ਗੱਲ ਹੈ। You have your own point of view and we respect that. That's okay. ਕਈ ਵਾਰੀ ਪ੍ਰੈਕਟੀਕੈਲਿਟੀ ਜਿਹੜੀ ਆ ਆਈਡੀਅਲ ਸਿਚੁਏਸ਼ਨ ਤੋਂ ਡਿਫਰੈਂਟ ਹੋ ਸਕਦਾ, there is nothing wrong with it. ਬੈਂਕ ਆਫ ਕੈਨੇਡਾ ਦਾ ਜਿਹੜਾ ਰੇਟ ਹੈਗਾ ਉਹ ਕਹਿੰਦੇ ਆ ਕਿ ਜੀ 22 ਸਾਲ 'ਚ ਪਹਿਲੀ ਵਾਰੀ ਜਿਹੜਾ ਇਹਨਾਂ ਦਾ ਓਵਰਨਾਈਟ ਲੈਂਡਿੰਗ ਰੇਟ ਹੈ, ਜਿਹਨੂੰ ਪਾਲਿਸੀ ਰੇਟ ਕਹਿੰਦੇ ਆ, ਕਿ ਪਹਿਲੀ ਵਾਰੀ ਇਹ 5% ਦੇ ਉੱਤੇ ਜਾਣ ਲੱਗਾ। 5% ਦੇ ਉੱਤੇ ਜਾਣ ਲੱਗਾ ਫਸਟ ਟਾਈਮ ਇਨ 22 ਈਅਰ। ਕਿਸੇ ਨੇ ਨਹੀਂ ਦੇਖਿਆ। ਮੈਨੂੰ ਤੇ ਆਪ ਬੈਂਕ ਵੱਲੋਂ ਚਿੱਠੀ ਆਈ ਹੋਈ ਹੈ ਜਿਹੜੇ ਕਹਿੰਦੇ ਤੁਹਾਡਾ ਰੇਟ ਜਿਹੜਾ ਉਹ ਟੱਪ ਗਿਆ ਟਾਰਗੇਟ ਰੇਟ ਨੂੰ, ਅਤੇ ਤੁਸੀਂ ਸਾਨੂੰ ਜਲਦੀ ਆ ਕੇ ਮਿਲੋ, ਅਦਰਵਾਈਜ਼ ਤੁਹਾਡੇ ਕਰਜ਼ੇ ਉੱਤੇ ਜਿਹੜਾ ਤੁਸੀਂ ਲਿਆ ਹੋਇਆ ਉਹ ਐਡ ਹੁੰਦਾ ਜਾਣਾ ਨੈਗੇਟਿਵ, ਜਿਹੜਾ ਨਹੀਂ ਪੇ ਕੀਤਾ, ਐਂਡ ਦੈਨ ਯੂ ਆਰ ਪੇਇੰਗ ਇੰਟਰਸਟ ਓਵਰ ਇੰਟਰਸਟ। ਤੋਂ ਤੁਸੀਂ ਉਹਨਾਂ ਨੂੰ ਮਤਲਬ ਜੇ ਕਾਲ ਕਰੋ ਤਾਂ ਉਹ ਤੁਹਾਡੀ ਕਾਲ 2 ਘੰਟੇ ਚੱਕਦੇ ਨਹੀਂ ਗੇ, ਉਹ ਵੱਜੀ ਜਾਂਦੀ ਟੱਲੀ ਅਤੇ ਕਹੀ ਜਾਂਦੇ ਆ thanks for waiting, someone will be with you very soon, and that soon never come. ਸੋ ਕਹਿੰਦੇ ਆ ਕਿ ਜਿਹੜਾ 12 ਤਰੀਕ ਨੂੰ ਪੂਰੀ ਅੰਦਾਜ਼ਾ ਹੈਗਾ ਕਿ ਜਿਹੜਾ ਪ੍ਰਾਈਮ ਰੇਟ ਆ ਉਹ 7.20 ਤੇ ਜਾਣਾ, 7.20 ਦੇ ਪ੍ਰਾਈਮ ਰੇਟ ਚਲਾ ਜਾਊਗਾ। ਉਹਦੇ ਨਾਲ ਇਮੀਡੀਏਟ ਇੰਪੈਕਟ ਜਿਹੜਾ ਪੈਣਾ ਬੋਰਰ ਲਈ ਜਿਨ੍ਹਾਂ ਦੇ ਕੋਲ ਵੇਰੀਏਬਲ ਰੇਟ ਮੌਰਗੇਜ ਅਵੇਲੇਬਲ ਹੈਗੀ ਆ ਜਾਂ ਹੋਮ ਲਾਈਨ ਆਫ ਇਕੁਇਟੀ ਹੈਗੀ ਆ, ਅਤੇ ਉਹਨਾਂ ਨੂੰ ਸਿੱਧਾ ਅਸਰ ਪੈਣਾ, ਕਿਉਂਕਿ ਉਹ 'ਤੇ ਤੁਹਾਡੀ ਕੈਰਿੰਗ ਕਾਸਟ ਜਿਹੜੀ ਹੈ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਣੀ ਹੈ। ਦੂਸਰੇ ਪਾਸੇ ਜਿਹੜੀ ਫੋਰਕਾਸਟ ਫਰੋਮ ਆਲ ਦਾ ਬਿਗ 6 ਬੈਂਕਸ ਐਜ਼ ਵੈਲ ਐਜ਼ 20 of 24 ਇਕੋਨੋਮਿਸਟ ਪੋਲਡ ਬਾਏ ਰਿਊਟਰਸ ਜਿਹੜੀ ਏਜੰਸੀ ਹੈਗੀ, ਦੇ ਐਕਸਪੈਕਟ ਦਾ ਬੈਂਕ ਟੂ ਹਾਈਕ ਰੇਟਸ ਐਟ ਦਿਸ ਵੀਕਸ ਮੋਨੀਟਰੀ ਪਾਲਿਸੀ ਮੀਟਿੰਗ, ਐਂਡ ਦੈਟਸ ਗੋਇੰਗ ਟੂ ਬੀ 100% ਪ੍ਰੋ। ਸਤਿ ਸ਼੍ਰੀ ਅਕਾਲ ਦੀਕਸ਼ਾ ਜੀ, ਥੈਂਕ ਯੂ ਵੈਰੀ ਮਚ ਫॉर ਜੁਆਇਨਿੰਗ ਦਾ ਬ੍ਰੌਡਕਾਸਟ। ਸੋ observer ਜਿਹੜੇ ਹੈਗੇ ਆ ਉਹ ਕਹਿੰਦੇ ਆ ਇਟਸ ਅਨਲਾਈਕਲੀ ਦੈਟ ਬੈਂਕ ਆਫ ਕੈਨੇਡਾ would have ended its rate pause last month for the sake of single quarter point increase, and that key economic data reports in the recent weeks haven't been weak enough to avoid another hike. ਕਹਿੰਦੇ ਆ ਕਿ ਕੋਈ ਇਹੋ ਜਿਹਾ ਇੰਡੀਕੇਟਰ ਨਹੀਂ ਹੈਗਾ ਜਿਹਦੇ ਨਾਲ ਅਸੀਂ ਇਹ ਗੱਲ ਕਰੀਏ ਕਿ ਭਾਈ ਰੇਟ ਬੈਂਕ ਆਫ ਕੈਨੇਡਾ ਨਹੀਂ ਇਨਕਰੀਜ਼ ਕਰੇਗਾ। ਸੋ ਇਹ ਇੱਕ ਤੈਅ ਗੱਲ ਆ ਐਜ਼ ਔਨ ਟੂਡੇ ਕਿ ਬੈਂਕ ਆਫ ਕੈਨੇਡਾ ਅਨਲੈਸ ਸਮਥਿੰਗ ਮਿਰਾਕੂਲਸ ਹੈਪਨਸ ਕਿ ਬੈਂਕ ਕਹੇ ਜੀ ਵੀ ਮੇਰਾ ਦਿਲ ਕੀਤਾ, ਸਾਡੀ ਕੌਂਸਲ ਨੇ ਗਵਰਨਿੰਗ ਕੌਂਸਲ ਹੈਵ ਡਿਸਾਈਡਡ ਨਾਟ ਟੂ ਇਨਕਰੀਜ਼ ਦਾ ਰੇਟ, ਸੋ ਵੀ ਆਰ ਨਾਟ ਇਨਕਰੀਜ਼ ਦਾ ਰੇਟ ਟੂਡੇ, ਪੀਪਲ ਵਿਲ ਸੈਲੀਬ੍ਰੇਟ। ਉਹ ਜਿੰਨਾ ਇੱਧਰ ਖਰਚਾ ਨਹੀਂ ਹੋਣਾ ਰੇਟ ਦੇਣ 'ਚ, ਲੋਕਾਂ ਨੇ ਜਾ ਕੇ ਹੋਟਲਾਂ 'ਚ ਫੂਕ ਦੇਣਾ। ਜਦੋਂ ਫੂਕਦੇ ਆ ਤਾਂ ਉਹਦੀ ਬੈਂਕ ਦੇਖਦਾ ਕਿ ਭਾਈ ਮੈਂ ਤਾਂ ਕੋਸ਼ਿਸ਼ ਕਰ ਰਿਹਾ ਕਿ ਇਹ ਖਰਚਾ ਘੱਟ ਕਰਨ, ਪਰ ਇਹ ਹਟਦੇ ਨਹੀਂ ਕਿ ਖਰਚਾ ਕਰਨ ਤੋਂ, ਇਸ ਲਈ ਰੇਟ ਜਿਹੜਾ ਹੋਰ ਉੱਪਰ ਕਰ ਦਿਓ। ਸੋ ਦੇ ਕੀਪ ਡੂਇੰਗ ਇਟ। ਸੋ ਜਦ ਤੱਕ ਅਸੀਂ ਆਪਣੇ ਆਪ 'ਤੇ ਕੰਟਰੋਲ ਨਹੀਂ ਕਰਦੇ ਉਦੋਂ ਤੱਕ ਜਿਹੜੀ ਇਨਫਲੇਸ਼ਨ ਆ ਉਹ ਥੱਲੇ ਨਹੀਂ ਆਉਣੀ। ਜਿਹੜੀ ਕੋਰ ਮੀਡੀਅਨ ਅਤੇ ਜਿਹੜੀ ਇਹ 3 ਫੈਕਟਰ ਜਿਹੜੇ ਉਹਦੇ ਹੈਗੇ ਆ, ਇੱਕ ਕੋਰ ਹੈ, ਇੱਕ ਮੀਡੀਅਨ, ਇੱਕ ਕਾਮਨ ਆ, ਜਦੋਂ ਤੱਕ ਤਿੰਨੇ ਇਨਫਲੇਸ਼ਨ 2 ਤੋਂ 3% 'ਚ ਨਹੀਂ ਆਉਂਦੀਆਂ ਅਤੇ ਬੈਂਕ ਨੇ ਤੁਹਾਡੀ ਜਾਨ ਨਹੀਂ ਛੱਡਣੀ, ਇਹਨੇ ਤੁਹਾਡੇ ਕੱਪੜੇ ਪਾੜੀ ਜਾਣੇ ਆ। ਐਂਡ ਦਿਸ ਇਜ਼ ਵਾਟ ਐਗਜ਼ੈਕਟਲੀ ਦੇ ਆਰ ਡੂਇੰਗ। ਕੱਪੜੇ ਪਾਲ ਰਹੇ ਆ, ਲੋਕਾਂ ਦੇ ਕੋਲ ਲਾਲੇ ਪਏ ਹੋਏ ਆ ਰੋਟੀ ਖਾਣ ਦੇ, ਕੀ ਕਰੇ। ਹੁਣ ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆ ਗਏ ਆ, ਪੰਜਾਬ 'ਚ ਕੀ ਤਕਰੀਬਨ ਹਿੰਦੁਸਤਾਨ ਦੇ ਬਹੁਤ ਸਾਰੇ ਇਲਾਕੇ ਨੇ, ਹਿਮਾਚਲ ਪ੍ਰਦੇਸ਼, ਪੰਜਾਬ 'ਚ ਜਿਹੜੇ ਵੀ ਦੇਸ਼ ਜਿਹੜੇ ਆ ਰਿਵਰਸ ਦੇ ਨੇੜੇ ਸ਼ਹਿਰ ਬਸੇ ਹੋਏ ਆ, ਉਹਨਾਂ ਸਾਰਿਆਂ ਦੇ ਹੀ ਹਾਲ ਆ। ਉਹਦੇ ਨਾਲ ਹੋਣਾ ਕੀ ਹੈ, ਮਹਿੰਗਾਈ ਵਧਣੀ ਹੈ। ਜਦੋਂ ਮਹਿੰਗਾਈ ਵਧਣੀ ਹੈ ਅਤੇ ਹੋਣਾ ਕੀ ਹੈ, ਇਨਫਲੇਸ਼ਨ ਵਧਣੀ ਹੈ।
ਤੇ ਕਿੰਨਾ ਕੁ ਕੰਟਰੋਲ ਕਰ ਲੈਣਗੇ ਇਨਫਲੇਸ਼ਨ। ਦੇਰ ਇਜ਼ ਆਲਵੇਜ਼ ਸਮ ਸਟ੍ਰੇਂਜ ਫੈਕਟਰ ਦੈਟ ਚੇਂਜਿਸ ਦ ਇੰਟਾਇਰ ਸਿਨੈਰੀਓ। ਉਹ ਹੁਣ ਇਹ ਕਹਿੰਦੇ ਆ ਕਿ ਜੀ ਭਾਈ ਇਹ ਰੇਟ ਜਿਹੜੇ ਆ 7.20 ਪ੍ਰਾਈਮ ਰੇਟ, ਉਹਦੇ 'ਚੋਂ ਜੇ -90 ਕਰੋਗੇ ਤਾਂ ਤੁਹਾਡਾ ਪ੍ਰਾਈਮ ਰੇਟ ਜਿਹੜਾ ਉਹ ਤਕਰੀਬਨ ਮੈਂ ਜਿਹੜਾ ਹਿਸਾਬ ਲਗਾ ਲਵਾਂ, ਇੰਨਾ ਮੇਰਾ ਕੈਲਕੂਲੇਸ਼ਨ ਓਵਰਲ ਇੰਨੀ ਵਧੀਆ ਨਹੀਂ ਗੀ ਜਿਹੜੀ ਮੈਂਟਲ ਹੁੰਦੀ ਹੈ, ਤੇ ਉਹ 7.2 -0.9 ਤੇ 630 ਦੇ ਨੇੜੇ ਤੇੜੇ ਤੁਹਾਡੀ ਆ ਜਾਣੀ ਹੈ। ਤੇ ਜਦੋਂ ਉਹ ਗੱਲ ਹੋ ਗਈ ਤੇ ਭਾਈ ਸਾਹਿਬ ਤੇ ਉਹ ਪੰਗਾ ਪੈ ਜਾਣਾ। ਠੀਕ ਹੈ, ਤਾਂ ਮੈਨੂੰ 1 ਸਕਿੰਟ ਦਿਓ ਜੀ। ਇੱਕ ਬੜਾ ਇੰਪੋਰਟੈਂਟ ਮੈਸੇਜ ਹੈ ਤੇ ਮੈਂ ਇਹਨੂੰ ਕੱਲ੍ਹ ਦਾ ਅਵਾਇਡ ਕਰੀ ਜਾਣਾ। ਤੇ ਹੁਣ ਕੀ ਹੈ ਕਿ ਉਹ ਕਹਿੰਦੇ ਆ ਕੋਈ ਇਹੋ ਜਿਹੀ ਗੱਲ ਹੋਈ ਨਹੀਂ ਗੀ ਕਿ ਰੇਟ ਜਿਹੜੇ ਆ ਬੈਂਕ ਨਾ ਇਨਕਰੀਜ਼ ਕਰੇ। ਜੇ ਬੈਂਕ ਨੂੰ ਇਹ ਲੱਗਿਆ ਕਿ ਭਾਈ ਜਿਹੜੀ ਪਾਲਿਸੀ ਹੈਗੀ ਆ ਉਹ ਇੰਨੀ ਰਿਸਟ੍ਰਿਕਟਿਵ ਨਹੀਂ ਗੀ, ਜਿਹੜੀ ਜੂਨ 7 ਦੇ ਵਿੱਚ ਹੋਈ ਸੀ, ਉਹ 25 ਬੇਸਿਸ ਪੁਆਇੰਟ ਜਿਹੜਾ ਇਨਕਰੀਜ਼ ਲਾਸਟ ਮੰਥ, ਇਟ ਵਿਲ ਨਾਟ ਬੀ ਇਨਫ ਟੂ ਬ੍ਰਿੰਗ ਦ ਥਿੰਗਸ ਇਨਟੂ ਬੈਲੈਂਸ। ਸਾਡਾ ਬੈਲੈਂਸ ਵਿਖੜਿਆ ਹੋਇਆ, ਜਦ ਤੱਕ ਬੈਲੈਂਸ ਨਹੀਂ ਕੰਟਰੋਲ 'ਚ ਹੁੰਦਾ ਨਥਿੰਗ ਇਜ਼ ਗੋਇੰਗ ਟੂ ਵਰਕ ਰਾਈਟ। ਹੁਣ ਉਹ ਕਹਿੰਦੇ ਆ ਕਿ ਇਹ ਨੈਸ਼ਨਲ ਬੈਂਕ ਵਾਲਿਆਂ ਨੇ ਗੱਲ ਕੀਤੀ ਆ ਉਹਨਾਂ ਦੇ ਰਿਸਰਚ ਨੋਟ ਦੇ ਵਿੱਚ। ਉਹ ਕਹਿੰਦੇ ਆ ਕਿ ਇਹ ਵੀ ਸੱਚ ਹੈ, ਜਿਹੜਾ ਹੁਣ ਤੱਕ ਦਾ ਡਾਟਾ ਸਾਡੇ ਕੋਲ ਹੈਗਾ ਉਹ ਬੜਾ ਅਜੀਬੋ-ਗਰੀਬ ਤਰੀਕੇ ਨਾਲ ਸਟਰੋਂਗ ਹੈ, ਜਿਵੇਂ ਕਿ ਉਹ ਪਿਛਲੇ 2 ਮੀਟਿੰਗਾਂ ਦੇ ਵਿੱਚ ਸਟਰੋਂਗ ਰਿਹਾ। ਪਰ ਡਾਟਾ ਜਿਹੜਾ ਆਲਸੋ ਉਹ ਪ੍ਰੋਬੇਬਲੀ ਵਰਨਟ ਵੀਕ ਐਨਫ ਟੂ ਚੇਂਜ ਦੇਅਰ ਅਸੈਸਮੈਂਟ ਇਨ ਅ ਮਟੀਰੀਅਲ ਵੇ। ਗਵਰਨਿੰਗ ਕੌਂਸਲ ਦੇਖਦੀ ਹੈ ਕਿ ਇਨਫਲੇਸ਼ਨ ਰੇਟ ਕੀ ਹੈ, ਗਵਰਨਿੰਗ ਕੌਂਸਲ ਦੇਖਦੀ ਹੈ ਕਿ ਸਾਊਥ ਆਫ ਦਾ ਬਾਰਡਰ ਕੀ ਚੱਲ ਰਿਹਾ, ਗਵਰਨਿੰਗ ਕੌਂਸਲ ਦੇਖਦੀ ਹੈ ਕਿ ਜਿਹੜੇ ਤੁਹਾਡੇ ਕੋਰ ਮੇਜਰਸ ਹੈਗੇ ਆ ਹਾਊ ਦੇ ਆਰ ਮੂਵਿੰਗ ਅਰਾਊਂਡ। ਗਵਰਨਿੰਗ ਕੌਂਸਲ ਦੇਖਦੀ ਹੈ ਕਿ ਲੋਕਾਂ ਦੇ ਮਾਈਂਡ ਦੇ ਵਿੱਚ ਐਕਸਪੈਕਟੇਸ਼ਨ ਕੀ ਹੈ ਫੋਰ ਰੇਟ ਇਨਕਰੀਜ਼ ਔਰ ਇਨਫਲੇਸ਼ਨ। ਗਵਰਨਿੰਗ ਕੌਂਸਲ ਇਹ ਵੀ ਚੈੱਕ ਕਰਦੀ ਹੈ ਕਿ ਭਾਈ ਲੋਕੀ ਇਨਫਲੇਸ਼ਨ ਨੂੰ ਕਿੱਦਾਂ ਲੈ ਰਹੇ ਆ। ਇਜ਼ ਇਟ ਗੋਇੰਗ ਟੂ ਬੀ ਅ ਸਟਿਕੀ ਇਨਫਲੇਸ਼ਨ ਔਰ ਵਿਲ ਦਿਸ ਇਨਫਲੇਸ਼ਨ ਬੀ ਜਸਟ ਫੋਰ ਅ ਸ਼ੋਰਟ ਟਾਈਮ, ਕਿੱਦਾਂ ਉਹ ਕਰ ਸਕਦੇ ਆ। ਸੋ ਥੀਸ ਫੈਕਟਰਸ are not strong enough to prevent another rate hike. So be ready, brace yourself up for 6.30 and 8.30 as qualifying rate for your variable rate mortgage. ਦੂਸਰੇ ਪਾਸੇ ਜਿਹੜੇ ਫਿਕਸਡ ਮੋਰਗੇਜ ਆ ਉਹ ਵੀ ਐਵਰੀ ਡੇ ਚੇਂਜ ਹੋ ਰਹੀ ਹੈ। ਠੀਕ ਹੈ, ਜੇ ਤੁਸੀਂ ਅੱਜ ਲੌਕ ਅਪ ਕਰ ਲਿਆ ਤੁਸੀਂ ਫਿਕਸ ਹੋ ਗਏ, ਦੈਟਸ ਫਾਈਨ। ਪਰ ਲੋਕੀ ਡਰਦੇ ਆ ਕਿ ਭਾਈ ਅੱਜ ਅਸੀਂ ਕਿੱਥੇ ਤੱਕ ਫਿਕਸ ਕਰੀਏ, 2 ਸਾਲ ਦੀ ਟਰਮ ਲਈਏ, 1 ਸਾਲ ਦੀ ਟਰਮ ਲਈਏ। 1-2 ਸਾਲ ਦੀ ਟਰਮ ਦੇ ਉੱਤੇ ਰੇਟ ਜਿਹੜੇ ਆ ਉਹ ਐਸਟਰੋਨੋਮੀਕਲ ਹੋਏ ਪਏ ਆ। ਜੇ ਮੈਂ ਆਪਣੀ ਇੱਥੋਂ ਐਪ ਤੋਂ ਤੁਹਾਨੂੰ ਰੇਟ ਦੱਸਾਂ ਜਿਹੜੇ ਸਾਡੇ ਕੋਲ ਇਸ ਵਕਤ ਆਏ ਹੋਏ ਆ ਰੇਟ, ਤੁਸੀਂ ਸੋਚਣਾ ਹੈ ਕਿ ਯਾਰ ਇਹ ਗੱਡੀ ਕਿੱਧਰ ਨੂੰ ਜਾ ਰਹੀ ਹੈ। ਐਂਡ ਦਿਸ ਇਜ਼ ਕਾਈਂਡ ਆਫ ਸਟਾਪਿੰਗ ਮੈਨੀ ਪੀਪਲ ਫਰੋਮ ਟੇਕਿੰਗ ਦ ਨੈਕਸਟ ਸਟੈਪ ਕਿ ਉਹ ਦੇਖ ਸਕਣ ਕਿ ਭਾਈ ਅਸੀਂ ਅਗਲਾ ਮਕਾਨ ਲੈ ਲਈਏ। 2 ਸਾਲ ਦਾ ਫਿਕਸਡ ਰੇਟ ਇਸ ਵਕਤ 6.09 ਦੱਸਿਆ ਜਾ ਰਿਹਾ, ਤੇ ਜੇ ਤੁਸੀਂ 4 ਸਾਲ ਲਈ ਲੈਂਦੇ ਹੋ 5.39 ਹੈ ਵਿਚ ਇਜ਼ ਵੈਰੀ ਲੈਸ। 5 ਸਾਲ ਲਈ 5.84 ਹੈ 5.84, ਤੇ 3 ਸਾਲ ਵਾਸਤੇ 5.79 ਆ, ਤੇ 1 ਸਾਲ ਲਈ ਜੇ ਇੰਟਰਸਟ ਲੈਣਾ 6.44 ਦੇ ਉੱਤੇ ਹੈਗਾ ਕਲੋਜ਼ਡ। ਪਰ ਜੇ ਤੁਸੀਂ ਓਪਨ ਰੇਟ ਲੈਣਾ ਚਾਹੁੰਦੇ ਹੋ ਦੈਨ ਇਟ ਇਜ਼ 7.45। ਇਹ ਰੇਟ ਬੀਟ ਕੀਤੇ ਜਾ ਸਕਦੇ ਆ? ਵੈਲ it depends from person to person. So the lenders have discretion to some extent that they will charge different interest for different people. ਕਈ ਵਾਰੀ same scenarios ਦੋਨਾਂ ਨੂੰ ਅੱਡੋ ਅੱਡ ਰੇਟ ਮਿਲ ਜਾਂਦੇ ਆ। It all depends on the underwriter and how your file has been projected. ਜੇ ਤੁਸੀਂ ਆਪਣੀ ਅਸੈਸਮੈਂਟ ਕਰਾਉਣੀ ਹੈ ਪ੍ਰੋਪਰਟੀ ਦੀ ਕਿ ਕਿੰਨੀ ਐਕੁਇਟੀ ਤੁਸੀਂ ਟੇਕ ਆਊਟ ਕਰ ਸਕਦੇ ਹੋ, ਪਲੀਜ਼ ਲੈਟ ਮੀ ਨੋ, ਆਈ ਵਿਲ ਬੀ ਵੈਰੀ ਹੈਪੀ to give you an explanation of how this works. So ਜੇ ਤੁਸੀਂ it is always wiser ਕਿ ਤੁਸੀਂ ਆਪਣੀ ਉਹ ਮੌਰਗੇਜ ਨੂੰ ਟੱਚ ਨਾ ਕਰੋ
ਜਿਹੜੀ ਕਿ ਤੁਹਾਨੂੰ ਬੈਸਟ ਰੇਟ ਤੇ ਮਿਲੀ ਹੈ, ਬਟ ਯੂ ਵਿਲ ਹੈਵ ਟੂ ਹੈਵ ਆਰ ਸੈਕਿੰਡ ਮੌਰਗੇਜ। ਸੈਕਿੰਡ ਮੌਰਗੇਜ ਜਿਹੜੀ ਹੈ ਤੁਹਾਨੂੰ ਏ ਲੈਂਡਰ ਤਾਂ ਦਊਗਾ ਨਹੀਂ, ਕਿਉਂਕਿ ਏ ਲੈਂਡਰ ਦੇ ਪਿੱਛੇ ਕੋਈ ਏ ਲੈਂਡਰ ਨਹੀਂ ਜਾਏਗਾ, ਤੁਹਾਨੂੰ ਉਹਦੇ ਲਈ ਬੀ ਲੈਂਡਰ ਜਾਂ ਫਿਰ ਪ੍ਰਾਈਵੇਟ ਲੈਂਡਰ। ਸਾਡੇ ਕੋਲ ਇਸ ਵਕਤ ਕੈਸ਼ ਉਪਲਬਧ ਹੈ, ਜੇ ਤੁਹਾਨੂੰ ਕੋਈ ਪੈਸੇ ਚਾਹੀਦੇ ਆ ਤੇ ਮੁਹੱਈਆ ਤੁਹਾਨੂੰ ਕਰਾਏ ਜਾ ਸਕਦੇ ਆ in as early as 48 hours, but just it is just kind of 48 hour actually start after you provide all the documentation when we are ready to go. So 48 ਦਾ ਮਤਲਬ ਇਹ ਨਹੀਂ ਕਿ ਤੁਸੀਂ ਮੈਨੂੰ ਅੱਜ ਫੋਨ ਕੀਤਾ ਤੇ ਹੁਣ ਤੁਸੀਂ ਕਹੋ ਭਾਜੀ 48 ਘੰਟੇ ਹੋ ਗਏ, ਤੁਸੀਂ ਤਾਂ ਪ੍ਰੋਮਿਸ ਕੀਤਾ ਸੀਗਾ। ਐਂਡ ਦਿਸ ਇਜ਼ ਜਸਟ ਐਨ ਆਈਡੀਅਲ ਸਿਚੁਏਸ਼ਨ, ਬਟ ਇਟ ਕੈਨ ਚੇਂਜ ਫਰੋਮ ਪਰਸਨ ਟੂ ਪਰਸਨ। ਸੋ ਤੁਹਾਨੂੰ ਪਤਾ ਕਿ ਮੈਂ ਮੌਰਗੇਜ ਬ੍ਰੋਕਰ ਦਾ ਵੀ ਕੰਮ ਕਰਦਾ, ਵਿਦ ਅਕਾਲ ਮੌਰਗੇਜ ਇੰਕ ਦੇ ਨਾਲ ਕੰਮ ਕਰਦਾ, ਜਿਹਦਾ ਲਾਇਸੈਂਸ ਨੰਬਰ 10845 ਆ। ਐਂਡ ਆਵਰ ਸਲੋਗਨ ਇਜ਼ once we say yes, we stand behind our promise. So we really stand behind our promise. ਤੁਸੀਂ ਟਰਾਈ ਆਊਟ ਕਰ ਸਕਦੇ ਹੋ ਐਨੀ ਟਾਈਮ, ਐਂਡ ਅਸੀਂ ਚੱਕਾਂਗੇ ਤੁਹਾਡੀ ਫਾਈਲ ਉਦੋਂ ਜਦੋਂ ਸਾਨੂੰ ਲੱਗੂਗਾ ਕਿ ਇਹ ਸਿਰੇ ਲੱਗ ਸਕਦੀ ਹੈ। ਅਦਰਵਾਈਜ਼ ਤੁਹਾਡਾ ਟਾਈਮ ਅਸੀਂ ਬਿਲਕੁਲ ਵੇਸਟ ਨਹੀਂ ਕਰਾਵਾਂਗੇ। ਆਪਣੀ ਜਿਹੜੀ ਤੁਹਾਡੀ ਮੌਰਗੇਜ ਹੈਗੀ ਆ ਉਹਨੂੰ ਤੁਸੀਂ ਐਨਾਲਾਈਜ਼ ਆਪਣੇ ਰਿਨਿਊ ਤੋਂ ਘੱਟੋ ਘੱਟ ਸਾਲ ਪਹਿਲਾਂ ਜਾਂ 8 ਮਹੀਨੇ 7 ਮਹੀਨੇ ਪਹਿਲਾਂ ਚੈੱਕ ਕਰਾ ਲਓ। ਹਾਲਾਂਕਿ ਸਾਨੂੰ ਪਤਾ ਹੈ ਕਿ ਚੀਜ਼ਾਂ ਵੇਰੀ ਕਰਨਗੀਆਂ, ਪਰ ਕਈ ਵਾਰੀ ਵੀ ਕੈਨ ਪ੍ਰੋਡਿਊਸ ਅ ਫੇਅਰਲੀ ਐਕੂਰੇਟ ਸਿਨੈਰੀਓ ਫॉर ਯੂ। It all depends on the knowledge level of a professional. ਸੋ ਜਿਹੜੀ ਹੁਣ ਰੇਟ ਡਿਸੀਜਨ ਦੀ ਗੱਲ ਹੋ ਰਹੀ ਹੈ, ਨੈਸ਼ਨਲ ਬੈਂਕ ਕਹਿੰਦਾ ਜੀ the Bank of Canada has been notoriously difficult to predict this hiking cycle. Half of their 12 decisions in January 2022 coming out different than market anticipated going in. So our message is expect a hike, but don't be shocked if Bank of Canada holds. ਇਹ ਵੀ ਕੋਈ ਵੱਡੀ ਗੱਲ ਨਹੀਂ, ਠੀਕ ਹੈ ਜੀ। ਜਾਂ ਬੈਂਕ ਆਫ ਕੈਨੇਡਾ ਰੇਟ ਜ਼ਿਆਦਾ ਵੀ ਚੱਕ ਸਕਦਾ ਦੈਨ ਐਕਸਪੈਕਟਡ ਕਿ ਯਾਰ 25 ਬੇਸਿਸ ਪੁਆਇੰਟ ਜਾਣਗੇ। ਇਟ ਕੈਨ ਬੀ ਮੋਰ ਦੈਨ 25 ਬੇਸਿਸ ਪੁਆਇੰਟ। ਸੋ ਦੂਸਰੇ ਪਾਸੇ ਔਨ ਦਾ ਮੋਨੀਟਰੀ ਪਾਲਿਸੀ ਰਿਪੋਰਟ, ਜਿਹੜਾ ਬੈਂਕ ਆਫ ਮੌਂਟਰੀਅਲ ਹੈਗਾ, BMO ਬੈਂਕ ਆਫ ਮੌਂਟਰੀਅਲ, ਉਹ ਕਹਿੰਦਾ 2023 ਦੀ ਜਿਹੜੀ GDP ਹੈਗੀ ਆ ਉਹਦੀ ਫੋਰਕਾਸਟ will likely get an upgrade after the first quarter beat. In addition, second quarter GDP could get a modest bump higher from the 1% estimate in April. The third quarter forecast will be introduced and expect something in the 0% to minus 1% range. So going negative. We will be watching to see if the upgraded growth history / near-term forecast impacts the timing. Impacts the timing of the closing of the output gap, and in turn, when inflation returns to 2% target, recall that the April monetary policy report forecast had inflation returning to target at the end of 2024. तो 2024 ਤੱਕ ਸਾਨੂੰ ਇਹਦੇ ਤੇ ਜਿਹੜੀ ਆ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਅਸੀਂ ਇਹਦੇ ਲਈ ਵੀ ਹੈਵ ਟੂ ਬ੍ਰੇਸ ਅਪ, ਭਾਵੇਂ ਅਸੀਂ ਮੰਨੀਏ ਜਾਂ ਨਾ ਮੰਨੀਏ, ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਐਂਡ ਇਟਸ ਨਾਟ ਯੂ ਅਲੋਨ, ਵੀ ਆਰ ਆਲ ਇਨ ਦਿਸ ਟੂਗੈਦਰ। ਪਰ ਜਿਵੇਂ ਪਿੱਛੇ ਤੁਹਾਡੇ ਨਾਲ ਗੱਲ ਕੀਤੀ ਸੀਗੀ ਕਿ ਜਿਹੜੇ ਮੌਰਗੇਜਿਸ ਨੇ ਤਕਰੀਬਨ 48% ਦੇ ਆਸ-ਪਾਸ ਨੇ ਆਲ ਥਰੂ ਕੈਨੇਡਾ। ਜਿਹੜੀ ਓਵਰਆਲ ਓਨਰਸ਼ਿਪ ਆ ਉਹਦੇ 'ਚ 48% ਜਿਹੜੇ ਹੈਗੇ ਮੌਰਗੇਜ ਹੈਗੇ। ਮੈਂ ਕੁਝ ਨੰਬਰ ਬਣਾਏ ਸੀਗੇ, ਮੈਂ ਸ਼ਾਇਦ ਉਹ ਕਿਧਰੇ ਡਿਸਕਾਰਡ ਕਰ ਦਿੱਤੇ ਆ, ਪਰ ਦੋਜ਼ ਨੰਬਰਸ ਵਰ ਵੈਰੀ ਇੰਪ੍ਰੈਸਿਵ। ਤੁਸੀਂ ਉਹਨਾਂ ਨੂੰ ਦੇਖਣ ਲਈ ਮੇਰੀ ਪ੍ਰੀਵੀਅਸ ਬ੍ਰੌਡਕਾਸਟ 'ਤੇ ਜ਼ਰੂਰ ਜਾਇਓ, ਉਹਦੇ 'ਚ ਤੁਹਾਨੂੰ ਡੇਟਾ ਸਾਰਾ ਅਸੀਂ ਉੱਥੇ ਮੁਹੱਈਆ ਕਰਾਇਆ ਕਿ ਉਹ ਕਿੱਦਾਂ ਡਿਟੇਲ ਅਸੀਂ ਗੱਲ ਕੀਤੀ ਉਹਦੇ ਬਾਰੇ। ਸੋ ਆਈ ਥਿੰਕ ਦੈਟ ਵਿਲ ਬੀ ਬੈਸਟ। ਨੈਸ਼ਨਲ ਬੈਂਕ ਔਨ ਬੈਂਕ ਆਫ ਕੈਨੇਡਾ ਗਾਈਡੈਂਸ ਇਹ ਕਹਿੰਦਾ ਕਿ ਸਾਨੂੰ ਨਹੀਂ ਲੱਗਦਾ ਕਿ ਬੈਂਕ ਆਫ ਕੈਨੇਡਾ ਜਿਹੜਾ ਹੈਗਾ ਇਹ ਐਕਸਪਲਿਸਿਟਲੀ ਗਾਈਡ ਕਰੂਗਾ ਟੂ ਐਡੀਸ਼ਨਲ ਰੇਟ ਇਨਕਰੀਜ਼ ਇਨ ਦਾ ਪ੍ਰੈਸ ਰਿਲੀਜ਼ just as they did in June. But what we also don't expect another
ਪੌਜ਼ ਦੀ ਡਿਕਲੇਰੇਸ਼ਨ, ਵੀ ਇਹ ਨਹੀਂ ਲੱਗਦਾ ਕਿ ਪੌਜ਼ ਡਿਕਲੇਰੇਸ਼ਨ ਦੀ ਉਹ ਅਨਾਊਂਸਮੈਂਟ ਕਰੂਗਾ ਕਿ ਭਈ ਅਸੀਂ ਹੁਣ ਘਟਾਉਣੇ ਸ਼ੁਰੂ ਕਰ ਦਿੱਤੇ ਆ, ਜਾਂ ਕਿ ਅਸੀਂ ਸਮ ਲੈਸ ਅਗਰੈਸਿਵ ਲੈਂਗੁਏਜ ਯੂਜ਼ ਕਰਾਂਗੇ that stresses importance of moving around, moving more cautiously at clearly restrictive policy settings. ਰੇਟ ਕੱਟ ਦੇ ਬਾਰੇ ਸਕੋਸ਼ੀਆ ਬੈਂਕ ਦੀ ਸੋਚ ਇਹ ਹੈ ਕਿ ਇਹ ਜਾਂ ਸਮਾਂ ਨਹੀਂ ਹੋਇਆ ਜਦੋਂ ਮਾਰਕੀਟ ਜਿਹੜੀਆਂ ਨੇ ਬੈਂਕ ਆਫ ਕੈਨੇਡਾ ਦੇ ਰੇਟ ਕੱਟ ਨੂੰ ਵਰ ਪ੍ਰਾਈਜ਼ਿੰਗ ਬੈਂਕ ਆਫ ਕੈਨੇਡਾ ਰੇਟ ਕੱਟਸ ਟੂ ਹੈਵ ਬੀਨ ਡਿਲੀਵਰਡ ਬਾਈ ਨਾਓ, ਜਾਂ ਸਮਾਂ ਨਹੀਂ ਹੋਇਆ ਉਹਨਾਂ ਨੇ ਕਿਹਾ ਸੀ ਜੀ ਰੇਟ ਘਟ ਜਾਣੇ ਆ, ਇਹ ਹੋਏਗਾ ਉਹ ਹੋਏਗਾ। ਨੋਟ ਦਾ ਪਲੂਰਲ ਰੈਫਰੈਂਸ, this easing of financial condition was premature and Bank of Canada had to lean against it in the face of the previously cited arguments. They have succeeded in doing so as markets have cried uncle and are no longer pricing cuts this year or for much of next year for that matter. So this is what they are coming by. ਪਹਿਲਾਂ ਕਹਿੰਦੇ ਸੀ ਬੜੀ ਜਲਦੀ ਇਹ ਪ੍ਰਾਈਸ ਕੱਟ ਹੋ ਜਾਣੇ ਆ, ਬਟ ਥਿੰਗਸ ਹੈਵ ਚੇਂਜਡ ਅ ਲਾਟ, ਇਟਸ ਨੋਟ ਗੋਇੰਗ ਟੂ ਹੈਪਨ। ਸੋ ਜਿਹੜੀ ਇਨਫਲੇਸ਼ਨ ਹੈਗੀ ਆ ਬੈਂਕ ਆਫ ਕੈਨੇਡਾ ਦੀ ਜਿਹੜੀ ਐਬਿਲਿਟੀ ਹੈਗੀ ਆ ਕਿ ਉਹਦੇ 'ਚ ਹਲੇ ਇੰਨਾ ਫੇਥ ਨਹੀਂ ਹੈਗਾ ਕਿ ਯਾਰ ਇਹ 2% ਇਨਫਲੇਸ਼ਨ ਹਿੱਟ ਕਰ ਜਾਣਗੇ ਇਨ ਦ ਕਮਿੰਗ ਈਅਰ। ਦੈਟ ਮੀਨਸ ਦੇਰ ਇਜ਼ ਐਕਸਪੈਕਟੇਸ਼ਨ ਫੋਰ ਸਟਿਕੀ ਇਨਫਲੇਸ਼ਨ ਫੋਰ ਏ ਲੌਂਗਰ ਟਰਮ। ਦਿਸ ਇਜ਼ ਅ ਡੇਂਜਰਸ ਸਿਚੁਏਸ਼ਨ। ਜਿੰਨੀ ਸਟਿਕੀ ਇਨਫਲੇਸ਼ਨ ਲੰਬੇ ਸਮੇਂ ਲਈ ਪ੍ਰੋਡਿਕਟ ਕੀਤੀ ਜਾਏਗੀ ਓਨਾ ਹੀ ਸਾਨੂੰ ਰਗੜਾ ਜਿਹੜਾ ਉਹ ਜ਼ਿਆਦਾ ਲੱਗਦਾ। ਦਿਸ ਇਜ਼ ਅਨਫੋਰਚੂਨੇਟ। ਸੋ ਟੂ ਕੋਟ ਸਕੋਸ਼ੀਆ ਬੈਂਕ, given that inflation expectations are continuing to indicate little faith in the ability of the Bank of Canada to hit its 2% inflation target over the coming years, monetary policy is already in a race against the clock to convince businesses and households as they make decisions about potential wage gains, contracts, purchasing, and investment. With each passing month that the economy remains resilient and inflation remains uncomfortably high, the Bank of Canada runs the risk of never getting control of inflation. ਇਹ ਸਕੋਸ਼ੀਆ ਬੈਂਕ ਦੀ ਸੋਚ ਆ, ਉਹਨਾਂ ਦਾ ਨਜ਼ਰੀਆ ਕਿ ਭਾਈ ਇਹ ਕੰਮ ਨਹੀਂ ਹੋ ਸਕਦਾ, ਇਟਸ ਗੋਇੰਗ ਟੂ ਬੀ ਵੈਰੀ ਵੈਰੀ ਸਟਿਕੀ। ਬੈਂਕ ਆਫ ਕੈਨੇਡਾ ਤੇ ਲੋਕਾਂ ਨੂੰ ਫੇਥ ਹੁਣ ਸ਼ਾਇਦ ਇੰਨਾ ਜ਼ਿਆਦਾ ਨਹੀਂ ਰਿਹਾ। ਐਮਪਲੋਇਮੈਂਟ ਤੇ GDP ਦੇ ਉੱਤੇ ਡਿਸ਼ਾਰਡਿੰਗ ਦਾ ਨਜ਼ਰੀਆ ਇਹ ਹੈ ਕਿ ਵਿਦ ਅ ਫੁੱਲ ਕੁਆਰਟਰ ਆਫ ਐਮਪਲੋਇਮੈਂਟ ਡੇਟਾ, our tracking of second quarter in 2023 real gross domestic product growth sits in the range of 1.5 to 2%. Annualized, quarter over quarter, annualized means कि quarter ਨੂੰ ਲੈ ਕੇ over ਪੂਰੇ ਸਾਲ ਦਾ ਨਜ਼ਰੀਆ ਕੱਢਣਾ, ਠੀਕ ਹੈ ਜੀ। ਉਹ ਕਹਿੰਦੇ that remains better than the 1% penciled by the Bank of Canada in the last monetary policy report। ਇਹ ਕਹਿੰਦੇ 1.5 ਤੋਂ 2 ਚ ਰਹੂਗੀ। ਬੈਂਕ ਆਫ ਕੈਨੇਡਾ ਨੇ ਕਿਹਾ ਸੀ ਜੀ ਜਿਹੜੀ GDP ਹੈਗੀ ਉਹ 1% ਦੇ ਆਸ-ਪਾਸ ਰਹੂਗੀ। The strong jobs print virtually assures another 25 basis point hike at the Bank of Canada's next meeting and keeps the door open for more increases going forward. For the time being, the central bank should see the vitality of the labor market and the resilience of the overall economy as warranting another rate hike. So this is where everything is coming in. So ਜਦੋਂ ਤੱਕ ਰੇਟ ਡ੍ਰੌਪ ਨਹੀਂ ਹੁੰਦੇ, ਸਟਿਕੀ ਇਨਫਲੇਸ਼ਨ ਜਿਹੜੀ ਹੈ ਉਹ ਵੀ ਥੱਲੇ ਨਹੀਂ ਜਾਂਦੀ, ਕਿਉਂਕਿ ਜਿਹੜੀ ਮੌਰਗੇਜ ਆ ਇੰਟਰਸਟ ਐਡਸ ਟੂ ਦ ਇਨਫਲੇਸ਼ਨ। ਹੁਣ ਜੇ ਇਹ ਮੌਰਗੇਜ ਇਨਫਲੇਸ਼ਨ ਨੂੰ ਘਟਾ ਨਹੀਂ ਸਕਦੀ ਤੇ ਹੁਣ ਉਹ ਕਹਿੰਦੇ ਆ ਕਿ ਦੂਸਰੇ ਖਰਚੇ ਤੁਸੀਂ ਘਟਾਉਣੇ ਸ਼ੁਰੂ ਕਰੋ। ਯੂ ਈਟ ਲੈਸ, ਯੂ ਵੀਅਰ ਲੈਸ, ਯੂ ਟਰੈਵਲ ਲੈਸ, you spend less on gas and energy, and this is the need of time, whether you like it or you dislike it. The fact remains that we have to control our expenses. It has to be not only Bank of Canada's efforts in reducing the inflation, it should be upon all of us to help Bank of Canada। ਪਰ ਬੈਂਕ ਆਫ ਕੈਨੇਡਾ ਦਾ ਫਿਰ ਇਹ ਕਰੂਗਾ ਕਿ ਜੇ ਇਹਨੇ 50 ਬੇਸਿਸ ਪੁਆਇੰਟ ਰੇਟ ਚੱਕ ਦਿੱਤਾ
ਤੇ ਮੁੜ ਕੇ ਤੁਹਾਡੇ ਹੱਥ 'ਚ ਨਹੀਂ ਆਉਣਾ। ਅੱਜ ਦੀ ਰੇਟ ਦੇ ਵਿੱਚ ਜਿਹੜਾ ਟਾਰਗੇਟ ਰੇਟ 2023 ਦੇ ਐਂਡ 'ਚ, ਮਤਲਬ ਜਿਹੜਾ ਪਾਲਿਸੀ ਰੇਟ ਦਾ ਟਾਰਗੇਟ ਰੇਟ ਆ 2023 ਦੇ ਵਿੱਚ ਜਿਹੜਾ ਪ੍ਰੋਜੈਕਟ ਕੀਤਾ ਜਾ ਰਿਹਾ ਸਾਰੇ ਬੈਂਕਾਂ ਵੱਲੋਂ, ਅੱਗੇ ਅੱਗੇ ਪਿੱਛੇ ਹੁੰਦਾ ਸੀਗਾ, ਸਾਰੇ ਬੈਂਕ ਇਹ ਪ੍ਰੋਜੈਕਟ ਕਰਦੇ ਆ ਕਿ 5% ਤੇ ਜਾਊਗਾ, ਮਤਲਬ 25 ਬੇਸਿਸ ਪੁਆਇੰਟ ਦਾ ਇਨਕਰੀਜ਼ ਜਿਹੜਾ 12 ਜੁਲਾਈ ਨੂੰ ਪੱਕਾ ਹੀ ਹੈ। ਤੇ 2024 ਦੇ ਐਂਡ ਦੇ ਵਿੱਚ ਇਹ ਘਟਨੇ ਸ਼ੁਰੂ ਹੋਣਗੇ। ਉਹਦੇ 'ਚ ਡਿਫਰੈਂਸ ਆਫ ਓਪੀਨੀਅਨ ਹੈ। ਬੀਮਾ ਬੈਂਕ ਆਫ ਮੌਂਟਰੀਅਲ ਕਹਿੰਦਾ ਕਿ ਅਗਲੇ ਸਾਲ 2024 ਦੇ ਐਂਡ ਦੇ ਵਿੱਚ 4% ਰੇਟ ਹੋਊਗਾ, ਮਤਲਬ ਹੋ ਸਕਦਾ ਹੈ 25 ਬੇਸਿਸ ਪੁਆਇੰਟ ਡਰੋਪ ਕਰਨ ਐਵਰੀ 2 ਮੰਥਸ। ਦੂਸਰੇ ਪਾਸੇ CIBC ਦਾ ਇਹ ਵਿਚਾਰ ਹੈ ਕਿ 2024 'ਚ 3.5% ਨੂੰ ਹਿੱਟ ਕਰਾਂਗੇ। ਨੈਸ਼ਨਲ ਬੈਂਕ ਆਫ ਕੈਨੇਡਾ ਦਾ ਸੋਚ ਇਹ ਕਹਿੰਦੀ ਹੈ ਕਿ 375 ਤੇ ਜਾਵਾਂਗੇ। ਰਾਇਲ ਬੈਂਕ ਆਫ ਕੈਨੇਡਾ 3.5% ਤੇ ਪ੍ਰੈਡਿਕਟ ਕਰਦਾ। ਸਕੋਸ਼ੀਆ 3.75 ਤੇ ਪ੍ਰੈਡਿਕਟ ਕਰਦਾ। TD 3.5 ਤੇ ਪ੍ਰੈਡਿਕਟ ਕਰਦਾ। ਸੋ TD, RBC, CIBC they are projecting 3.5% for the next year end। ਤੇ ਜਿਹੜੇ NBC ਐਂਡ ਸਕੋਸ਼ੀਆ, ਸੋ NBC ਐਂਡ ਸਕੋਸ਼ੀਆ ਦੇ ਪ੍ਰੋਜੈਕਟ 3.75%। ਤੇ ਜਿਹੜਾ ਬੀਮੋ ਹੈਗਾ ਉਹ ਇਕੱਲਾ ਹੀ ਹੈ ਜਿਹੜਾ 4% ਤੇ ਟਿਕਿਆ। ਸੋ ਲੈਟਸ ਸੀ whose estimation, whose prediction becomes more valid as we roll around the time। ਸੋ 5 ਸਾਲ ਦੀ ਜਿਹੜੀ ਬੌਂਡ ਯੀਲਡ ਹੈਗੀ ਆ ਬੀਮੋ ਬੈਂਕ ਆਫ ਮੌਂਟਰੀਅਲ 355 ਪ੍ਰੈਡਿਕਟ ਕਰਦਾ, ਜਦ ਕਿ NBC 340, RBC 330, ਸਕੋਸ਼ੀਆ 365 ਤੇ TD 355 ਪ੍ਰੈਡਿਕਟ ਕਰਦਾ। ਠੀਕ ਹੈ, ਸੋ ਇਹਦੇ ਨਾਲ ਇਫੈਕਟ ਕਿਸ ਤੇ ਪੈਂਦਾ? ਫਿਕਸਡ ਮੌਰਗੇਜ ਰੇਟ ਦੇ ਉੱਤੇ। ਬੀਮੋ ਬੈਂਕ ਆਫ ਮੌਂਟਰੀਅਲ 2024 ਦੇ ਵਿੱਚ 3.05 ਪ੍ਰੈਡਿਕਟ ਕਰਦਾ, NBC 2.95, RBC 2.75, ਸਕੋਸ਼ੀਆ 3.60 ਤੇ TD 2.70। ਇਹ ਜਿਹੜੇ ਡਾਟੇ ਹੈਗੇ ਆ ਇਹ ਪ੍ਰੋਜੈਕਸ਼ਨ ਨੇ ਅੱਗੇ ਆਉਣ ਵਾਲੇ ਟਾਈਮ ਦੀਆਂ, ਪਰ ਫਿਲਹਾਲ ਜੋ ਅਸੀਂ ਦੇਖ ਰਹੇ ਹਾਂ ਉਹ ਇਹ ਦੇਖ ਰਹੇ ਹਾਂ ਕਿ ਹਾਲਾਤ ਬਹੁਤ ਹੀ ਬਦਤਰ ਹੁੰਦੇ ਜਾ ਰਹੇ ਆ। ਲਿਵਿੰਗ ਕਾਸਟ ਬਹੁਤ ਵੱਧ ਰਹੀ ਹੈ। ਜਿਵੇਂ ਅਸੀਂ ਕੱਲ੍ਹ ਡੇਟਾ ਡਿਸਕਸ ਕੀਤਾ ਸੀਗਾ ਕਿ ਬਹੁਤ ਜ਼ਿਆਦਾ ਬੰਦੇ ਹੈ ਜਿਹੜੇ ਲਿਵਿੰਗ ਕਾਸਟ ਤੋਂ ਬਹੁਤ ਜ਼ਿਆਦਾ ਦੁਖੀ ਹੈ। ਉਹਨਾਂ ਨੂੰ ਲੱਗਦਾ ਕਿ ਭਾਈ ਮੋਰ ਦੈਨ 48% ਜਿਹੜੇ ਵਰਿਡ ਹੈਗੇ ਆ ਕਿ ਭਾਈ ਉਹ ਕਿੱਦਾਂ ਆਪਣੇ ਰੋਟੀ ਦਾ ਇੰਤਜ਼ਾਮ ਕਰਨਗੇ। ਤਾਂ ਕੀ ਇਹ ਹੋਮਲੈਸਨੈਸ ਇੰਟਰੋਡਿਊਸ ਹੋਣ ਵਾਲੀ ਹੈ? ਕੀ ਸਰਕਾਰ ਦੇ ਜਿਹੜੇ ਪ੍ਰੋਜੈਕਟ ਹੈਗੇ ਆ ਅਫੋਰਡੇਬਿਲਿਟੀ ਦੇ ਉਹ ਹਵਾ ਹੋਣ ਵਾਲੇ? ਕੀ ਤੁਸੀਂ ਕਦੇ ਮਕਾਨ ਖਰੀਦ ਸਕੋਗੇ ਕਿ ਨਹੀਂ ਖਰੀਦ ਸਕੋਗੇ? ਕੀ ਜਿਹੜੇ ਆਉਣ ਵਾਲੇ ਮੇਅਰ ਹੈਗੇ ਆ ਟੋਰਾਂਟੋ ਦੇ ਉਹਨਾਂ ਦੇ ਅਫੋਰਡੇਬਿਲਿਟੀ ਪਲਾਨ ਕੰਮ ਕਰਨਗੇ? ਕੀ 1% ਤੇ 3% ਵੈਕੈਂਟ ਪ੍ਰੋਪਰਟੀ ਟੈਕਸ ਲਗਾਉਣਾ ਵੈਲਿਡ ਆ? ਕੀ ਜਿਹੜੇ ਮਕਾਨ 7 ਮਿਲੀਅਨ ਤੋਂ ਉੱਪਰ ਹੈਗੇ ਆ ਉਹਨਾਂ 'ਤੇ ਪ੍ਰੋਪਰਟੀ ਟੈਕਸ ਇਨਕਰੀਜ਼ ਕਰ ਦੇਣਾ ਡਜ਼ ਇਟ ਮੇਕ ਸੈਂਸ? ਇਜ਼ ਇਟ ਗੋਇੰਗ ਟੂ ਹੈਲਪ? ਟੂ ਵਾਟ ਐਕਸਟੈਂਟ? ਡੂ ਦੇ ਹੈਵ ਨੰਬਰਸ? ਇਹ ਸਾਰੀਆਂ ਚੀਜ਼ਾਂ ਸੋਚਣ ਵਾਲੀਆਂ। ਤੁਸੀਂ ਵਿਚਾਰ ਕਰੋ, ਸਾਡੇ ਨਾਲ ਸ਼ੇਅਰ ਕਰੋ ਆਪਣੀ ਜਾਣਕਾਰੀ, ਐਂਡ ਵੀ ਵਿਲ ਲਵ ਟੂ ਕੋਲੈਬੋਰੇਟ ਔਨ ਇਨਫੋਰਮੇਸ਼ਨ। ਅੱਜ ਦੇ ਵਿਚਾਰ ਸਾਡੇ ਇੰਨੇ ਜੀ। ਇਸ ਵਕਤ 7 ਵਜੇ ਸਿਰਫ 1 ਮਿੰਟ ਰਹਿ ਗਿਆ। ਅਸੀਂ ਜਾਣ ਤੋਂ ਪਹਿਲਾਂ ਤਾਂ ਅਸੀਂ ਦੁਆ ਕਰਦੇ ਹਾਂ ਕਿ ਜਿਹੜੇ ਬੰਦੇ ਢਿੱਲੇ ਮੱਠੇ ਹੈਗੇ ਉਹ ਠੀਕ ਹੋ ਜਾਣ। ਦੂਸਰੇ ਪਾਸੇ ਅਸੀਂ ਉਹਨਾਂ ਪਰਿਵਾਰਾਂ ਦੇ ਦੁੱਖ 'ਚ ਸ਼ਰੀਕ ਹਾਂ ਜੀ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਜੀ ਉਹਨਾਂ ਨੂੰ ਸਦੀਵੀ ਵਿਛੋੜਾ ਦੇ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਜੀ। ਉਹ ਦੁੱਖ ਦੀ ਘੜੀ ਆ। ਅਸੀਂ ਤੁਹਾਡਾ ਦੁੱਖ ਸਮਝ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ। ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਅਕਾਲ ਪੁਰਖ ਸੱਚੇ ਪਾਤਸ਼ਾਹ ਇਸ ਰੱਬ ਨੂੰ ਤੁਸੀਂ ਧਿਆਨੇ, ਉਹਨਾਂ ਨੂੰ ਜਿਹੜੀ ਵਿਛੜੀ ਰੂਹ ਹੈ ਮਨ ਦੀ ਸ਼ਾਂਤੀ ਬਖਸ਼ੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਆਵਾਗਮਨ ਦੇ ਚੱਕਰ ਤੋਂ ਮੁਕਤ ਕਰੇ ਅਤੇ ਤੁਹਾਨੂੰ ਇੰਨੀ ਕੁ ਤਾਕਤ ਦੇਵੇ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾ ਸਕੋ। ਇਸ ਜਿਹੜਾ ਐਡਾ ਵੱਡਾ ਵੈਕਿਊਮ ਤੁਹਾਡੀ ਲਾਈਫ 'ਚ ਆਇਆ ਉਹਨੂੰ ਤੁਸੀਂ ਨਜ਼ਰਅੰਦਾਜ਼ ਕਰਕੇ ਉਹਨਾਂ ਦੀਆਂ ਚੰਗੀਆਂ ਸੋਚਾਂ ਲੈ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਨੇਪਰੇ ਚਾੜੋ। ਉਹ ਆਗਿਆ ਲੈਣੀ ਚਾਹਾਂਗੇ ਜੀ। ਕੱਲ੍ਹ ਤੁਹਾਡੇ ਨਾਲ ਅਸੀਂ ਮੰਗਲਵਾਰ ਨੂੰ ਸਾਡੇ ਨਾਲ ਆਉਂਦੇ ਹੁੰਦੇ ਹੈ ਸਰਬਜੀਤ ਲੁੱਦੜ ਜੀ। ਤੋ ਜੇ ਉਹ ਆਉਣਗੇ ਤੁਹਾਡੇ ਰੂਬਰੂ ਜ਼ਰੂਰ ਕਰਾਏ ਜਾਣਗੇ। ਉਹ ਇੰਸ਼ੋਰੈਂਸ ਬਾਰੇ ਗੱਲਾਂ ਕਰਦੇ ਹੈ ਅਤੇ ਉਹਨਾਂ ਨਾਲ ਜੇ ਰਾਬਤਾ ਕਰਨਾ ਤਾਂ ਮੈਨੂੰ ਦੱਸ ਦਿਓ। ਆਈ ਕੈਨ ਸੈਂਡ ਦਾ ਫੋਨ ਨੰਬਰ। ਆਗਿਆ ਲੈਣੀ ਚਾਹਾਂਗੇ ਜੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ